जस टीवी देख रहे तुसी, मैं केपी सिंह। अज का मुद्दा में तुहाडा सब का स्वागत करता है। अमरीका विच सियासी तौर पर एक नवा सूरज चढ़िया। अमरीका दे विच चोण होण दा मतलब पूरे विश्व दे विच इसका असर दिखना, आर्थिक तौर पर कौमांतरी मामले, विश्व शांति नाल जुड़े हुए मामले, ये सारे मामले अमरीका की चोण पर असर पाते हैं। राष्ट्रपति ट्रंप तो बाद राष्ट्रपति जो बाइडन, हालांकि कानूनी लड़ाई, होर मसले बहुत सारे है, पर सब के बावजूद चर्चा ये शुरू हो चुकी है कि जो 2006 दे विच जो बाइडन ने कहते हैं कि 2020 विच भारत नाल वो नज़दीकी रिश्ते देखना चाहते हैं, तो उदों ये चोण होर भी महत्वपूर्ण हो जाती है। इस करके असी अज ये चर्चा करांगे कि अमरीका ते भारत की बदलणगे। बाइडन अज का मुद्दा में की चर्चा होनी चाहिए है, किहड़े पॉइंट फटाफट तुहानू दस दिए, उस तो बाद मेहमान साडे नाल होणगे। अमरीका में नवे राष्ट्रपति चोण का मुद्दा भारत में भी खूब भखिया होया। बाइडन की एंट्री नाल अमरीका भारत के रिश्तों की बहस चढ़ी हुई है कि ट्रंप चंगे है कि बाइडन चंगे होणगे, बहुत सारे सवाल है जहन दे विच तुहाडे सारयां दे विच, ओह असी पुछण दी कोशिश करांगे। अमरीका की विदेश नीति में भारत चीन पाकिस्तान बारे चर्चावां हो रही, ईरान का भी जिक्र हो रहा। पहले साल में ही जमहूरी मुल्कां की ग्लोबल समिट सदन का जो ऐलान हो जाए तो उदों उस बाइडन का प्लान की हैगा, वो भी समझने की कोशिश की जाएगी। डोनाल्ड ट्रंप तो दुनिया के बेलगाम शासकों को गले लाने का इल्जाम बाइडन पहले लगा चुके हैं, तो कमला की वाइट हाउस में एंट्री हुई है कमला हैरिस की, तो उसकी मौजूदगी ने भारत लिए इतिहास सिरजिया। तो कमला हैरिस का जो ये बयान आता है कि मैं इस अहुदे पर पहुंचने वाली पहली महिला हां, पर आखिरी नहीं होनी चाहिए, बहुत महत्वपूर्ण बयान है, इस पर भी चर्चा होनी चाहिए है। सुरक्षा समझौतों के सौदों के मामले में पहल कर सकते हैं बाइडन, तो ये सारे मामले जो उठते हैं तो उदों भारत, चीन, पाकिस्तान, ईरान ये सारे फोकस में आ जाते हैं। बाइडन के नीति पत्र में भारत लिए सुरक्षा कौंसल की पक्की सीट की वकालत की गई है, बहुत अहम पॉइंट है, तो इस पर भी चर्चा करनी पड़ती है। दुआले व्यापार में भी भारत को बाइडन प्रशासन वालों सहयोग का भरोसा मिले। 2020 में भारत अमरीका सब तो नेड़े वेखना बाइडन का 2006 का सुपना है। 14 साल बाद बाइडन आपके उस सुपने पूरा करना चाहते हैं कि नहीं चाहते, क्योंकि उदों भारत में शासन होर से अज भारत में भी शासन होर है। इस सवाल पर चर्चा करांगे ते साडे नाल मौजूद होणगे जिन्हां तुसीं अक्सर टीवी डिबेट्स विच देखते हो, जिन्हां तुसीं अक्सर भारत के अर्थचारे बारे ते विश्व मंदी दे उत्ते बोलदे सुनदे हो अलग अलग चैनल्स के उत्ते। आकाश जिंदल अर्थचारे दे माहर ने, अर्थशास्त्री ने। आकाश जिंदल हरां दी प्राप्ति यह है कि जदों भी वह किसी चीज़ का अंदाजा लाते हैं तो वह तकरीबन सही हुंदा। मैं इन्हां नूं जोशी तो नहीं कहूँगा, पर इन्हां दे आंकड़ियां ते फैक्ट्स आधारित जिहड़ियां गल करदे आ उसका इंपैक्ट बहुत वड्डा पैंदा। इस करके आकाश जिंदल हरां नूं सद्दिया, तो आकाश जिंदल हरां नूं अमेरिका की इकोनमी, अमेरिका की रक्षा पॉलिसी, विदेश नीति उहदे बारे सारी जानकारी है, इस करके मिला। आकाश जिंदल जी बहुत स्वागत है सर तुहाडा। वीर जी थैंक यू, नमस्कार, सत श्री अकाल सारे व्यूअर्स नूं ते हैप्पी दिवाली सारे व्यूअर्स नूं मेरी तरफ तों। चलो तुहानू भी मुबारक जी आकाश जिंदल जी, सारे की दिवाली मुबारक होवे, अभी तो यही कामना करते हैं। आकाश जिंदल जी बहुत साधारण सवाल मैं करूँगा कि जेडे हर एक बंदे जहन विच, मेरा पहला सवाल है ट्रंप दोस्त है, ट्रंप मित्र सी मोदी साहब के, अज भी होणगे मैनू नहीं पता गा, तुहानू ज़्यादा पता होगा। ट्रंप साहब बारे मोदी साहब ने उत्थे जाके भी बहुत कुछ किया, तो हाउडी मोदी भी होया, इतों तक सब कुछ हो गया। हुण जो बाइडन आए आ आकाश जिंदल जी, जो बाइडन का भारत लिए मतलब की है, तो मोदी साहब लिए मतलब की है? जी बहुत वधिया सवाल तुसी पुछिया के पीजी स्टार्ट करने वास्ते, इहदे नाल कई चीज़ां मैनू क्लैरिफाई करन दा मौका मिल जाएगा। एक तो साडे भरावां दे विच व्यूअर्स दे विच एक बहुत वड्डा एक मैं कहूँगा मिसनोमर है जिहनूं दूर करना जरूरी है कि ट्रंप तो लैके जो बाइडन तक किड्डा वड्डा मेजर शिफ्ट आएगा इंडिया नूं लैके। इत्थे मैं एक स्टेटमेंट देना चाहांगा, अज पहला डोनाल्ड ट्रंप साहब यूएस के प्रेजिडेंट सन, हूँ जो बाइडन प्रेजिडेंट इलैक्ट ने यानी कि प्रेजिडेंट बनेंगे। मेरे हिसाब न यह जो रिलेशन है ये इंडिविजुअल ना होकर यूएस प्रेजिडेंट का इंडियन प्राइम मिनिस्टर से खासकर मोदी साहब जेडे कि बहुत फ्रेंडली, बहुत पॉजिटिव, बहुत ग्रोथ ओरिएंटेड बने जाते हैं, जिन्हें बहुत चंगी ग्लोबल इमेज है, तो इसलिए कोई बहुत मेजर शिफ्ट मैनू इतने नहीं लग रहा। क्यों मेजर शिफ्ट नहीं लग रहा? क्योंकि ओवरऑल असी स्ट्रैटेजिकली देखिए अमेरिका दे वास्ते सब तो वड्डा इशू है ग्लोबली है चाइना। चाइना ना वो 2.5 साल तो करीब ट्रेड वॉर चल रहा है,
ਤੇ ਉਹ ਟ੍ਰੇਡ ਵਾਰ ਇੰਟੈਂਸੀਫਾਈ ਹੁੰਦੀ ਜਾ ਰਹੀ ਹੈ। ਮੈਂ ਜਿਹੜੇ ਇਲੈਕਸ਼ਨ ਤੋਂ ਪਹਿਲਾਂ ਸਪੀਚਿਸ ਹੈ ਉਹਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਨਹੀਂ ਦੇਵਾਂਗਾ, ਕਿਉਂਕਿ ਯੂਐਸ ਅਸੀਂ ਪਹਿਲਾਂ ਵੀ ਦੇਖਿਆ ਹੈ ਇਲੈਕਸ਼ਨ ਤੋਂ ਪਹਿਲਾਂ ਸਪੀਚਿਸ ਦੇ ਵਿੱਚ ਗੱਲ ਕੁਝ ਹੋਰ ਹੁੰਦੀ ਹੈ, ਤੇ ਜਦੋਂ ਪ੍ਰੈਜ਼ੀਡੈਂਟ ਸੀਟ ਸੰਭਾਲ ਲੈਂਦੇ ਨੇ ਤਾਂ ਹੋਰ ਜਿਹੜਾ ਹੈ ਰਾਤ ਚੱਲਦੇ ਨੇ। ਮੇਰੇ ਹਿਸਾਬ ਨਾਲ ਯੂਐਸ ਚਾਈਨਾ ਟ੍ਰੇਡ ਵਾਰ ਹਲੇ ਵੀ ਚੱਲੇਗੀ, ਤੇ ਦੂਜਾ ਚਾਈਨਾ ਨੇ ਵੀ ਜਿਹੜਾ ਹੈ ਯੂਐਸ ਦੇ ਮੁਕਾਬਲੇ ਮੈਦਾਨ ਦੇ ਵਿੱਚ ਆਪਣੀ ਰਿਜ਼ਰਵ ਕਰੰਸੀ ਡਾਲਰ ਦੇ ਸਾਹਮਣੇ ਉਤਾਰ ਦਿੱਤੀ ਹੈ, ਜਿਹਦਾ ਮਤਲਬ ਹੈ ਜੇ ਮੈਂ ਦੇਸੀ ਭਾਸ਼ਾ ਦਾ ਇਸਤੇਮਾਲ ਕਰਾਂ ਚਾਈਨਾ ਯੂਐਸ ਨਾਲ ਆਪਣਾ ਪੰਗਾ ਵਧਾ ਰਿਹਾ ਹੈ, ਘਟਾ ਨਹੀਂ ਰਿਹਾ ਕਿਸੇ ਕਰਕੇ। ਮੈਂ ਸਾਰੀਆਂ ਚੀਜ਼ਾਂ ਕਿਉਂ ਮੈਨਸ਼ਨ ਕਰ ਰਿਹਾ ਕਿਉਂਕਿ ਅਲਟੀਮੇਟਲੀ ਭਾਰਤ ਤੇ ਜਿਹੜਾ ਇਹਦਾ ਇੰਪੈਕਟ ਆਏਗਾ। ਉਹ ਤੋਂ ਇਲਾਵਾ ਚਾਈਨਾ ਦੀ ਜਿਹੜੀ ਐਕਸਪੈਂਸ਼ਨਿਸਟ ਪਾਲਿਸੀ ਹੈ ਓਬੀਓਆਰ ਜਾਂ ਪਾਕਿਸਤਾਨ ਦੇ ਵਿੱਚ ਸੀਪੈਕ ਬਣਾਉਣਾ, ਛੋਟੇ ਕੰਟਰੀਜ਼ ਨੂੰ ਐਕਸਪਲੋਇਟ ਕਰਨਾ, ਉਹਦੇ ਕਰਕੇ ਅਮੈਰੀਕਾ ਕੋਲ ਬਹੁਤ ਜ਼ਿਆਦਾ ਆਪਸ਼ਨਸ ਨਹੀਂ ਹੈ ਹਿੰਦੁਸਤਾਨ ਨਾਲ ਦੋਸਤੀ ਰੱਖਣ ਤੋਂ ਇਲਾਵਾ, ਡਿਫੈਂਸ ਐਂਗਲ ਨਾਲ, ਸਟ੍ਰੈਟੇਜਿਕ ਐਂਗਲ ਨਾਲ, ਫੋਰਨ ਰਿਲੇਸ਼ਨ ਐਂਗਲ ਨਾਲ। ਇੰਡੀਆ ਨਾਲ ਦੋਸਤੀ ਅਮੈਰੀਕਾ ਵਾਸਤੇ ਇਸ ਸਮੇਂ ਬਹੁਤ ਜ਼ਰੂਰੀ ਹੈ, ਪਲੱਸ ਇੰਡੀਅਨਸ ਨੂੰ ਬਹੁਤ ਪੀਸਫੁਲ, ਫਰੈਂਡਲੀ, ਪੋਜ਼ਿਟਿਵ ਲੋਕ ਮੰਨਿਆ ਜਾਂਦਾ ਹੈ ਯੂਐਸ ਦੇ ਵਿੱਚ। ਯੂਐਸ ਦੇ ਵਿੱਚ ਜਦੋਂ ਕੋਰੋਨਾ ਦੇ ਟਾਈਮ ਮੈਡੀਸਨ ਦਾ ਡੈਫੀਸਿਟ ਸੀਗਾ, ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜਾ ਹੈ ਬਹੁਤ ਵਧੀਆ ਫੈਸਲਾ ਲਿੱਤਾ ਸੀ, ਉਹਨਾਂ ਨੂੰ ਮੈਡੀਸਨ ਭੇਜੀਆਂ, ਮੋਦੀ ਸਾਹਿਬ ਦੀ ਬਹੁਤ ਵਧੀਆ ਇਮੇਜ ਹੈ। ਤਾਂ ਇਸ ਲਈ ਮੋਰ ਔਰ ਲੈਸ ਗਲੋਬਲ ਇਕੁਏਸ਼ਨ ਇਸ ਤਰੀਕੇ ਨਾਲ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਜ਼ਿਆਦਾ ਸ਼ਿਫਟ ਨਹੀਂ ਆਏਗਾ। ਚਲੋ ਆਕਾਸ਼ ਨਿੰਦਲ ਜੀ, ਤੁਸੀਂ ਸ਼ੁਰੂ ਵਿੱਚ ਹੀ ਇੱਕ ਗੱਲ ਕਹੀ ਹੈ ਬੜੀ ਇੰਪੋਰਟੈਂਟ, ਕਿ ਅਮਰੀਕਾ ਭਾਰਤ ਦੇ ਜਿਹੜੇ ਰਾਜ ਕਰਨ ਵਾਲੇ ਉਹਨਾਂ ਦੇ ਵਿਚਾਲੇ ਨਾਤਾ ਦੇਖਣਾ ਚਾਹੀਦਾ ਸਾਨੂੰ, ਪਹਿਲੀਆਂ ਚੀਜ਼ਾਂ ਭੁੱਲ ਜਾਣੀਆਂ ਚਾਹੀਦੀਆਂ। ਪਰ ਮੇਰਾ ਸਵਾਲ ਹੈ, ਜਦੋਂ ਮੋਦੀ ਸਾਹਿਬ ਦੀਆਂ ਕੁਝ ਪਾਲਿਸੀਜ਼ ਦੇ ਉੱਤੇ ਕਮਲਾ ਹੈਰਿਸ ਦੀਆਂ ਟਿੱਪਣੀਆਂ ਆਉਂਦੀਆਂ ਰਹੀਆਂ, ਜਦੋਂ ਮੋਦੀ ਸਾਹਿਬ ਟਰੰਪ ਬਾਰੇ ਬੋਲਦੇ ਰਹੇ, ਆਪ ਕੀ ਬਾਤ ਟਰੰਪ ਸਰਕਾਰ, ਸਰ ਉਹਨਾਂ ਦਾ ਕੋਈ ਅਸਰ ਨਹੀਂ ਹੋਊਗਾ? ਆਕਾਸ਼ ਜੀ, ਆਕਾਸ਼ ਜੀ, ਜੇ ਮੇਰਾ ਸਵਾਲ ਤੁਹਾਡੇ ਤੱਕ ਪਹੁੰਚ ਪਾ ਰਿਹਾ ਹੈ, ਆਕਾਸ਼ ਜੀ, ਮੇਰਾ ਸਵਾਲ ਇਹ ਸੀਗਾ ਕਿ ਤੁਸੀਂ ਕਿਹਾ ਇਸ ਤੋਂ ਪਹਿਲਾਂ ਉਹਦੀਆਂ ਟਿੱਪਣੀਆਂ ਤੁਹਾਨੂੰ ਛੱਡਣਾ ਪਊਗਾ, ਪਰ ਜਦੋਂ ਮੋਦੀ ਸਾਹਿਬ ਉੱਥੇ ਜਾ ਕੇ ਕਹਿੰਦੇ ਆਪ ਕੀ ਬਾਤ ਟਰੰਪ ਸਰਕਾਰ, ਜਦੋਂ ਕਮਲਾ ਹੈਰਿਸ ਮੋਦੀ ਸਾਹਿਬ ਦੀਆਂ ਕੁਝ ਟਿੱਪਣੀਆਂ 'ਤੇ ਇਤਰਾਜ਼ ਜਤਾ ਚੁੱਕੇ ਇਸ ਤੋਂ ਪਹਿਲਾਂ, ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਈਏ ਜਨਰਲ ਸਾਹਿਬ? ਮੇਰੇ ਹਿਸਾਬ ਨਾਲ ਜਿਹੜਾ ਅਮਰੀਕਾ ਦਾ ਟਰੈਕ ਰਿਕਾਰਡ ਹੈ, ਤੁਸੀਂ ਡੋਨਲਡ ਟਰੰਪ ਸਾਹਿਬ ਦੀਆਂ ਸਪੀਚਿਸ ਯਾਦ ਕਰੋ ਪਿਛਲੀ ਇਲੈਕਸ਼ਨ ਤੋਂ ਪਹਿਲਾਂ, ਉਹਨਾਂ ਦੀਆਂ ਸਪੀਚਿਸ ਕੀ ਸੀ ਤੇ ਉਹਨਾਂ ਦੇ ਜਿਹੜੇ 4 ਸਾਲ ਦਾ ਰੂਲ ਹੈ ਉਹ ਕੀ ਰਿਹਾ, ਪਲੱਸ ਕਮਲਾ ਜੀ ਦਾ ਇੰਡੀਅਨ ਕਨੈਕਸ਼ਨ ਸਾਨੂੰ ਸਭ ਨੂੰ ਪਤਾ ਹੈ, ਇੰਡੀਆ ਦੇ ਨਾਲ ਉਹਨਾਂ ਦਾ ਬਹੁਤ ਗਹਿਰਾ ਇੱਕ ਇਮੋਸ਼ਨਲ ਕਨੈਕਟ ਹੈ, ਤਮਿਲਨਾਡੂ ਦੇ ਨਾਲ ਕਨੈਕਟ ਹੈ, ਡੋਸੇ ਨੂੰ ਉਹ ਪਸੰਦ ਕਰਦੇ ਨੇ, ਉਹ ਤੋਂ ਇਲਾਵਾ ਇੰਡੀਅਨ ਟੈਂਪਲ ਦੇ ਵਿੱਚ ਜਾਂਦੇ ਨੇ, ਤੇ ਇਸ ਲਈ ਮੇਰੇ ਹਿਸਾਬ ਨਾਲ ਉਹ ਟਿੱਪਣੀਆਂ ਜਿਹੜੀਆਂ ਹੈ ਉਹ ਪ੍ਰੀ ਇਲੈਕਸ਼ਨ ਸਪੀਚਿਸ ਜਿਹੜੀ ਹੈ ਉਹਦੇ ਨਾਲ ਜ਼ਿਆਦਾ ਕਨੈਕਟਡ ਹੈ, ਉਹਦਾ ਜਿਹੜਾ ਹੈ ਜ਼ਿਆਦਾ ਇੰਪੈਕਟ ਨਹੀਂ ਆਏਗਾ। ਦੇਖੋ ਮੈਂ ਤੁਹਾਨੂੰ ਦੱਸਾਂ, ਅੱਜ ਇੰਡੀਅਨ ਆਈਟੀ ਤੇ ਬੀਪੀਓ ਨੂੰ ਲੈ ਕੇ ਸਾਡੇ ਮਨ ਦੇ ਵਿੱਚ ਡਰ ਸੀਗਾ, ਅੱਜ ਤੋਂ 4 ਸਾਲ ਪਹਿਲਾਂ 6 ਸਾਲ ਪਹਿਲਾਂ ਜਦੋਂ ਮੈਂ ਵੀ ਗਲੋਬਲ ਕਾਨਫਰੰਸ ਦੇ ਵਿੱਚ ਹੁੰਦਾ ਸੀਗਾ, ਦੇਅਰ ਯੂਜ਼ ਟੂ ਬੀ ਅ ਫੀਅਰ ਕਿ ਇੰਡੀਅਨ ਆਈਟੀ ਤੇ ਬੀਪੀਓ ਤੋਂ ਆਊਟਸੋਰਸਿੰਗ ਲਿੱਤੀ ਜਾਏਗੀ। ਹੁਣ ਕੇਪੀ ਸਾਹਿਬ ਇੱਕ ਕਲੀਅਰ ਕੱਟ ਸ਼ਿਫਟ ਕੀ ਹੋਇਆ ਹੈ ਕਿ ਅਮਰੀਕਾ ਦੇ ਅੰਦਰ ਦਿਸ ਰਿਅਲਾਈਜੇਸ਼ਨ ਇਜ਼ ਡੀਪ ਡਾਊਨ ਹਾਰਟਸ ਆਫ ਪੀਪਲ ਕਿ ਸਾਡੇ ਵਾਸਤੇ ਯਾਨੀ ਅਮਰੀਕਨ ਵਾਸਤੇ ਇੰਡੀਅਨ ਆਈਟੀ ਤੇ ਬੀਪੀਓ ਵਾਇਬਲ ਆਪਸ਼ਨ ਹੈ, ਵਾਇਬਲ ਪ੍ਰਾਈਸਿਸ ਤੇ ਚੰਗੀਆਂ ਸਰਵਿਸ ਉਹਨਾਂ ਨੂੰ ਮਿਲਦੀਆਂ, ਤਾਂ ਇਸ ਲਈ ਉੱਥੇ ਸ਼ਿਫਟ ਨਹੀਂ ਆ ਸਕਦਾ। ਫਿਰ ਚਾਈਨਾ ਉਹਨਾਂ ਵਾਸਤੇ ਬਹੁਤ ਵੱਡਾ ਇਸ਼ੂ ਬਣਿਆ ਹੋਇਆ ਹੈ। ਹੁਣ ਗਲੋਬਲ ਇਕਨੋਮਿਕਸ ਨੂੰ ਲੈ ਕੇ ਚੱਲੀਏ, ਯੂਐਸ ਤੇ ਇੰਡੀਆ ਦੇ ਵਿੱਚ ਕਿਹੜੀਆਂ ਇਕਨੋਮਿਕ ਇਕਨੋਮੀਜ਼ ਆਉਂਦੀਆਂ? ਨੰਬਰ 2 ਚਾਈਨਾ, ਨੰਬਰ 3 ਜਾਪਾਨ, ਨੰਬਰ 4 ਜਰਮਨੀ। ਜਾਪਾਨ ਲਾਸਟ ਟੂ ਲਾਸਟ ਈਅਰ ਇੱਕ ਕੁਆਟਰ ਦੇ ਵਿੱਚ ਕੰਟਰੈਕਟ ਕਰ ਚੁੱਕਿਆ, ਜਰਮਨੀ ਦੀ ਗਰੋਥ ਤੇ ਬਹੁਤ ਵੱਡੇ ਕੁਐਸਚਨ ਮਾਰਕਸ ਨੇ। ਤਾਂ ਹੁਣ ਯੂਐਸ ਕੋਲ ਇੰਡੀਆ ਵਰਗਾ ਐਲਾਈ ਇਸ ਸਮੇਂ ਮਿਲਣਾ ਬਹੁਤ ਮੁਸ਼ਕਲ ਹੈ, ਖਾਸ ਕਰਕੇ ਥੋੜਾ ਜਿਹਾ ਪੋਲੀਟੀਕਲੀ ਸ਼ਿਫਟ ਕਰਾਂ, ਪਾਕਿਸਤਾਨ ਦੇ ਹੋਏ, ਅਫਗਾਨਿਸਤਾਨ ਜਿਹੜਾ ਕੁਛ 6 ਮਹੀਨੇ ਪਹਿਲਾਂ ਹੋਇਆ ਉਹ ਦੇਖਦੇ ਹੋਏ, ਤਾਂ ਇਸ ਲਈ ਮੈਨੂੰ ਨਹੀਂ ਲੱਗਦਾ ਕਿ ਕਮਲਾ ਹੈਰਿਸ ਜੀ ਵੱਲੋਂ ਕੋਈ ਮੇਜਰ ਸ਼ਿਫਟ ਆਏਗਾ। ਤੇ ਪਲੱਸ ਜੋ ਬਾਈਡਨ ਦਾ ਵੀ ਦੱਸਦਾ, ਜੋ ਬਾਈਡਨ ਸਾਹਿਬ ਦਾ ਵੀ ਇੰਡੀਆ ਦੇ ਨਾਲ ਇੱਕ ਕਨੈਕਟ ਨਾਗਪੁਰ ਨਾਲ ਨਿਕਲਿਆ ਹੈ, ਉਹਨਾਂ ਦੇ ਜਿਹੜੇ ਡਿਸਟੈਂਟ ਕਜ਼ਨ ਨੇ ਹਲੇ ਵੀ ਇੰਡੀਆ 'ਚ ਨਾਗਪੁਰ 'ਚ ਰਹਿੰਦੇ ਨੇ। ਬਟ ਇੰਡੀਵਿਜੁਅਲ ਦੀ ਗੱਲ ਛੱਡਾਂ ਤਾਂ ਓਵਰਆਲ ਮੈਨੂੰ ਲੱਗਦਾ ਹੈ ਸਟ੍ਰੈਟੇਜਿਕ ਪਾਲਿਸੀ ਜਿਹੜੀ ਹੈ ਪ੍ਰੋ ਇੰਡੀਆ ਰਹੇਗੀ। ਦੇਖੋ ਪ੍ਰੋ ਚਾਈਨਾ ਉਹ ਨਹੀਂ ਹੋ ਸਕਦੇ। ਚਲੋ ਮੈਂ ਛੋਟਾ ਬ੍ਰੇਕ ਲੈ ਲਵਾਂ ਆਕਾਸ਼ਿੰਦਰ ਸਾਹਿਬ, ਤੁਸੀਂ ਬੜੇ ਆਸ਼ਾਵਾਦੀ ਹੋ ਇਹਨਾਂ ਰਿਸ਼ਤਿਆਂ ਨੂੰ ਲੈ ਕੇ। ਇੱਕ ਬ੍ਰੇਕ ਤੋਂ ਬਾਅਦ ਇਹ ਸਾਰੇ ਸਵਾਲ ਹੋਣਗੇ ਜ਼ਰੂਰ ਆਕਾਸ਼ਿੰਦਰ ਨੂੰ ਕਿ ਇਹਨਾਂ ਰਿਸ਼ਤਿਆਂ ਦੇ ਨਾਲ ਜਿਹੜੀ ਵੀਜ਼ਾ ਪਾਲਿਸੀ ਹੈਗੀ ਆ ਉਸ 'ਤੇ ਕੁਛ ਨਵਾਂ ਹੋ ਸਕਦਾ ਜਾਂ ਕੁਝ ਪੁਰਾਣਾ ਹੋਵੇਗਾ, ਕਿਉਂਕਿ ਟਰੈਕ ਰਿਕਾਰਡ ਇਹ ਕਹਿੰਦਾ ਕਿ ਕੁਛ ਨਵਾਂ ਹੋ ਸਕਦਾ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਸਾਰੇ ਸਵਾਲ ਹੋਣਗੇ ਜ਼ਰੂਰ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਭਾਰਤ ਲਈ ਬਾਈਡਨ ਦਾ ਮਤਲਬ ਕੀ ਹੈਗਾ ਅਸੀਂ ਉਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਕਾਸ਼ ਜਿੰਦਲ ਸਾਡਾ ਮੌਜੂਦ ਹੈ ਕਿ ਅਰਸ਼ ਸ਼ਾਸਤਰੀ ਨੇ ਜਿੰਦਲ ਸਾਹਿਬ ਕੈਲੀਫੋਰਨੀਆ, ਫਲੋਰੀਡਾ, ਨਿਊਯਾਰਕ, ਟੈਕਸਸ
ਇਹ ਉਹ ਸੂਬੇ ਹੈ ਕਿ ਉਹ ਇਲਾਕੇ ਹੈ ਅਮਰੀਕਾ ਦੇ ਜਿੱਥੇ ਭਾਰਤੀ ਬਹੁਤ ਵੱਡੀ ਗਿਣਤੀ ਵਿੱਚ ਵੱਸਦੇ ਆ। ਆਕਾਸ਼ ਜਿੰਦਲ, ਜਦੋਂ ਅਸੀਂ ਇਹਨਾਂ ਇਲਾਕਿਆਂ ਦਾ ਜ਼ਿਕਰ ਕਰਦੇ ਹਾਂ ਤਾਂ ਇੱਥੋਂ ਪੰਜਾਬੀ ਜਿਹੜਾ ਭਾਈਚਾਰਾ ਉਹਨਾਂ ਦਾ ਜ਼ਿਕਰ ਹੁੰਦਾ ਨਾਲ ਦੀ ਨਾਲ, ਇਹਨਾਂ ਚੋਣਾਂ ਅਤੇ ਇਹਨਾਂ ਨਤੀਜਿਆਂ 'ਤੇ ਇਸ ਭਾਈਚਾਰੇ ਦਾ ਕੀ ਅਸਰ ਪਿਆ ਪੰਜਾਬੀ ਭਾਈਚਾਰੇ ਦਾ? ਪਹਿਲਾ ਸਵਾਲ। ਦੂਜਾ ਸਵਾਲ ਇਹਦੇ ਨਾਲ ਜੁੜਿਆ ਹੋਇਆ ਵੀਜ਼ਾ ਪਾਲਿਸੀ ਵਾਲਾ। ਸਰ, ਦੋਨਾਂ ਸਵਾਲਾਂ ਦਾ ਨਿਤਾਰਾ ਕਰ ਦਿਓ ਸਰ, ਦੋਨਾਂ ਸਵਾਲਾਂ ਦੇ ਜਵਾਬ ਮੰਗਦੇ ਪਏ ਸਾਰੇ ਪੰਜਾਬੀ। ਦੇਖੋ, ਦੋਨੇ ਤੁਹਾਡੇ ਕੁਐਸਚਨ ਬੜੇ ਇੰਟਰਸਟਿੰਗ ਤੇ ਬਹੁਤ ਕੁਆਲਿਟੀ ਕੁਐਸਚਨ ਨੇ ਤੇ ਦੋਨੇ ਆਪਸ ਦੇ ਵਿੱਚ ਕਨੈਕਟਡ ਨੇ। ਜਿਹੜੇ ਸਾਡੇ ਪੰਜਾਬੀ ਭਾਈਚਾਰਾ ਹੈ, ਪਹਿਲਾਂ ਤਾਂ ਅੱਜ ਤੁਹਾਨੂੰ ਦੱਸਾਂ, ਅੱਜ ਤੋਂ 10 ਸਾਲ ਪਹਿਲਾਂ ਜਿਹੜੀ ਪੋਜੀਸ਼ਨ ਸੀ ਉਹਦੇ ਨਾਲੋਂ ਉਹਨਾਂ ਦੀ ਪੋਜੀਸ਼ਨ US ਦੇ ਵਿੱਚ ਕਿਤੇ ਜ਼ਿਆਦਾ ਮਜ਼ਬੂਤ ਹੈ, ਕਿਤੇ ਜ਼ਿਆਦਾ ਇਕਨੋਮਿਕਲੀ ਸੋਲਿਡ ਹੈ। ਪਲੱਸ ਸਭ ਤੋਂ ਚੰਗੀ ਗੱਲ, ਮੈਂ ਜਿਹੜਾ ਪੰਜਾਬੀ ਭਾਈਚਾਰਾ US ਦੇ ਵਿੱਚ ਹੈ ਉਹਦੇ ਉੱਪਰ ਮੇਰੀ ਆਰਗੇਨਾਈਜੇਸ਼ਨ akashindal.in ਨੇ ਬਹੁਤ ਚਰਚਾ ਕੀਤੀ, ਬਹੁਤ ਰਿਸਰਚ ਕੀਤੀ ਹੈ, ਉਹਨਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ। ਉਹ ਸਾਡਾ ਪੰਜਾਬੀ ਭਾਈਚਾਰਾ US ਦੀ ਇਕਨੋਮੀ ਦੇ ਵਿੱਚ ਸਿਗਨੀਫੀਕੈਂਟਲੀ ਕੰਟਰੀਬਿਊਟ ਕਰ ਰਿਹਾ। ਦੇ ਆਰ ਕੰਸੀਡਰਡ ਵੈਰੀ ਪੋਜ਼ਿਟਿਵ ਐਂਡ ਪ੍ਰੈਸ਼ੀਅਸ ਪੀਪਲ। ਤਾਂ ਅੱਜ ਜਿਹੜਾ ਪੰਜਾਬੀ ਭਾਈਚਾਰਾ ਹੈ ਉਹ ਉੱਥੇ ਖੁਸ਼ ਹੈ, ਇਸਟੈਬਲਿਸ਼ਡ ਹੈ। ਉਹ ਕਿਤੇ ਨਾ ਕਿਤੇ ਜਿਹੜੀ ਇੱਕ ਜ਼ਮਾਨੇ ਦੇ ਵਿੱਚ ਕਿਤੇ ਨਾ ਕਿਤੇ ਆਈਸੋਲੇਸ਼ਨ ਦੇ ਵਿੱਚ ਇੰਸੀਡੈਂਟ ਹੁੰਦੇ ਸੀਗੇ ਡਿਸਕ੍ਰਿਮੀਨੇਸ਼ਨ ਦੇ, ਉਹ ਜਿਹੜੇ ਹੈ ਖਤਮ ਹੋ ਚੁੱਕੇ ਨੇ। ਪਲੱਸ ਪੰਜਾਬੀ ਭਾਈਚਾਰੇ ਦੇ ਨਾਲ ਜੁੜਿਆ ਹੋਇਆ ਵੀਜ਼ਾ ਦਾ ਇਸ਼ੂ ਹੈ। ਵੀਜ਼ਾ ਨੂੰ ਲੈ ਕੇ ਡੋਨਲਡ ਟਰੰਪ ਸਾਹਿਬ ਦੀਆਂ ਪਾਲਿਸੀ ਜਿਹੜੀਆਂ ਹੈ ਉਹ ਸਾਨੂੰ ਸਭ ਨੂੰ ਪਤਾ ਹੈ, ਕਦੇ ਵੀ ਜਿਹੜੀਆਂ ਹੈ ਫ੍ਰੈਂਡਲੀ ਨਹੀਂ ਸੀ, ਕਦੇ ਵੀ ਪ੍ਰੋ ਇੰਡੀਆ ਨਹੀਂ ਸੀਗੀਆਂ। ਉਹ ਥੋੜਾ ਜਿਹਾ ਉਹਨਾਂ ਦੀ ਪਰਸਨੈਲਿਟੀ ਇੱਕ ਪਰਸੇ ਉਹਨਾਂ ਦੀ ਪਰਸਨੈਲਿਟੀ ਚੁੱਕੀ ਹੋਈ ਸੀ ਤੇ ਉਸੇ ਪਾਸੇ ਉਹਨਾਂ ਦੀ ਪਰਸਨੈਲਿਟੀ ਚੱਲਦੀ ਰਹਿੰਦੀ ਸੀਗੀ। ਬਟ ਹੁਣ ਜੋ ਬਾਈਡਨ ਦੇ ਆਉਣ ਤੋਂ ਬਾਅਦ ਵੀਜ਼ਾ ਪਾਲਿਸੀ ਦੇ ਵਿੱਚ ਮੇਜਰ ਰਿਲੈਕਸੇਸ਼ਨ ਦੀ ਮੈਨੂੰ ਉਮੀਦ ਲੱਗਦੀ ਹੈ। ਆਈ ਥਿੰਕ ਦੇਰ ਵਿਲ ਬੀ ਮੇਜਰ ਰਿਲੈਕਸੇਸ਼ਨ, ਬਿਕੋਜ਼ ਕੀ ਹੈ ਉਹਨਾਂ ਵਾਸਤੇ ਇੰਡੀਅਨ ਬੜੇ ਪੋਜ਼ਿਟਿਵ, ਬੜੇ ਫ੍ਰੈਂਡਲੀ ਨੇ। ਦੇਖੋ, ਅੱਜ IT ਜਾਂ BPO ਹੈ ਉੱਥੇ ਇੰਡੀਆ ਦੀ, ਉਹਨਾਂ ਨੂੰ ਇੰਡੀਅਨਸ ਦੀ ਲੋੜ ਹੈ। ਤੇ ਜਿਹੜਾ ਸਾਡਾ ਪੰਜਾਬੀ ਭਾਈਚਾਰਾ ਹੈ ਉਹ ਅੱਡ ਅੱਡ ਤਰ੍ਹਾਂ ਦੀ ਐਕਟੀਵਿਟੀ 'ਚ ਉੱਥੇ ਹੈ, ਉੱਥੇ ਵੀ ਹੁਣ ਉਹ ਚਾਈਨਾ ਨੂੰ ਲੈ ਕੇ ਜਾਂ ਹੋਰ ਸਾਊਥ ਈਸਟ ਏਸ਼ੀਅਨ ਨੇਸ਼ਨਸ ਨੂੰ ਲੈ ਕੇ ਵੀਜ਼ਾ ਨੂੰ ਲੈ ਕੇ ਓਪਨ ਨਹੀਂ ਰਹਿਣਗੇ, ਜਦੋਂ ਕਿ ਇੰਡੀਆ ਨੂੰ ਲੈ ਕੇ ਓਪਨਨੈਸ ਹੋਏਗੀ, ਪੋਜ਼ਿਟਿਵਿਟੀ ਹੋਏਗੀ। ਤਾਂ ਵੀਜ਼ਾ ਨੂੰ ਲੈ ਕੇ ਮੇਰੇ ਹਿਸਾਬ ਨਾਲ ਕਾਫੀ ਫ੍ਰੈਂਡਲੀ ਪਾਲਿਸੀਜ਼ ਹੋਣ ਦੀ ਉਮੀਦ ਹੈ। ਬਟ ਆਲ ਆਫ ਅ ਸਡਨ ਅਸੀਂ ਇਹ ਵੀ ਨਾ ਸੋਚਦੇ ਕਿ ਜਿਹੜਾ ਜਾ ਰਿਹਾ ਉਹਨੂੰ ਗ੍ਰੀਨ ਕਾਰਡ ਮਿਲ ਜਾਏਗਾ। ਪਹਿਲਾਂ ਨਾਲ ਜਿਹੜਾ ਹੈ ਸ਼ਿਫਟ ਹੋਣ ਦੀ ਉਮੀਦ ਹੈ, ਦੇਰ ਵੁੱਡ ਬੀ ਅ ਸ਼ਿਫਟ। ਬਟ ਅਮੈਰੀਕਨਸ, ਵੀ ਆਲ ਨੋ ਦੇ ਆਰ ਕੈਲਕੂਲੇਟਿਵ ਪੀਪਲ, ਬੜੇ ਸ਼ਰਿਊਡ ਲੋਕ ਨੇ। ਤਾਂ ਵੀਜ਼ਾ ਜਿਹੜਾ ਹੈ ਹਾਲੇ ਵੀ ਦੇਖ ਕੇ ਦਿੱਤੇ ਜਾਣਗੇ, ਬਟ ਪਹਿਲਾਂ ਦੇ ਨਾਲੋਂ ਦੇਰ ਕੁਡ ਬੀ ਕਲੀਅਰ ਕੱਟ ਪੋਜ਼ਿਟਿਵ ਸ਼ਿਫਟ, ਮੋਰ ਐਂਡ ਮੋਰ ਵੀਜ਼ਾਸ ਵੁੱਡ ਬੀ ਗਿਵਨ। ਪਲੱਸ ਜਿਹੜਾ ਹੈ ਇੰਡੀਆ ਦੇ ਉੱਪਰ ਜਿਹੜੀਆਂ ਚੀਜ਼ਾਂ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅੱਜ ਤੋਂ ਸਾਲ ਦੋ ਸਾਲ ਪਹਿਲਾਂ, ਉਹ ਮੋਟਰਸਾਈਕਲ ਦੀ ਗੱਲ ਸਭ ਨੂੰ ਯਾਦ ਹੈ, ਤਾਂ ਉਹ ਚੀਜ਼ਾਂ ਜਿਹੜੀਆਂ ਹੈ ਉਹ ਨਹੀਂ ਹੁੰਦੀਆਂ ਲੱਗਦੀਆਂ। ਮੈਨੂੰ ਨਹੀਂ ਲੱਗਦਾ ਕਿ ਜਿਹੜਾ ਹੈ ਇੱਕ ਪਰਟੀਕੂਲਰ, ਮੈਂ ਜਿਹੜਾ ਹੈ ਚਲੋ ਕਿਸੇ ਵਹੀਕਲ ਦੀ ਵੀ ਗੱਲ ਨਹੀਂ ਕਰਾਂਗਾ, ਇੱਕ ਪਰਟੀਕੂਲਰ ਜਿਹੜਾ ਹੈ ਆਈਟਮ ਨੂੰ ਲੈ ਕੇ ਬਹੁਤ ਜ਼ਿਆਦਾ ਰੈਜ਼ਿਸਟੈਂਸ ਆਏਗੀ। ਹੁਣ ਜਿਹੜਾ ਹੈ ਫ੍ਰੈਂਡਲੀ ਤੇ ਓਪਨਨੈਸ ਵਾਲਾ ਰਿਲੇਸ਼ਨਸ਼ਿਪ ਜਿਹੜਾ ਹੈ ਉਹ ਰਹੇਗਾ। ਠੀਕ ਹੈ, ਕੁਝ ਸਟੇਟਸ ਦੇ ਵਿੱਚ ਇੰਡੀਅਨ ਜਿਹੜੇ ਹੈ ਜ਼ਿਆਦਾ ਨੇ, ਕੁਝ ਸਟੇਟ ਦੇ ਵਿੱਚ ਸਾਡੇ ਪੰਜਾਬੀ ਭਾਈਚਾਰਾ ਘੱਟ ਹੈ, ਬਟ ਹਿੰਦੁਸਤਾਨੀਆਂ ਦੀ ਗੱਲ ਕਰੀਏ ਸਾਡੇ ਗੁਜਰਾਤੀ ਭਰਾ ਜਿਹੜੇ ਹੈ ਹੋਰ ਸਟੇਟਸ ਦੇ ਵਿੱਚ ਕਾਫੀ ਨੇ। ਬਟ ਓਵਰਆਲ ਆਈ ਥਿੰਕ ਪੋਜ਼ਿਟਿਵ ਜਿਹੜਾ ਹੈ ਐਟਮੋਸਫੀਅਰ ਰਹੇ। ਬੜੇ ਆਸ਼ਾਵਾਦੀ ਹੋ ਆਕਾਸ਼ ਜਿੰਦਲ ਤੁਸੀਂ, ਮੈਂ ਤੁਸੀਂ ਵੀਜ਼ਾ ਪਾਲਿਸੀ ਦਾ ਜ਼ਿਕਰ ਕੀਤਾ, ਤੁਸੀਂ ਉਹਦੇ ਵਿੱਚ ਵੀ ਕਿਹਾ ਕਿ ਰਿਲੈਕਸੇਸ਼ਨ ਮਿਲੇਗੀ। ਮੇਰਾ ਸਵਾਲ ਹੈ ਆਕਾਸ਼ ਜਿੰਦਲ ਜੀ, ਜਦੋਂ ਮੋਦੀ ਸਾਹਿਬ ਦੇ ਵੀਜ਼ੇ ਰਿਫਿਊਜ਼ਲ ਦੀ ਗੱਲ ਹੁੰਦੀ ਹੈ ਤੇ ਸੋਸ਼ਲ ਮੀਡੀਆ ਤੇ ਇੱਕ ਚਰਚਾ ਘੁੰਮਦੀ ਪਈ ਹੈ, ਬਾਈਡਨ ਨੂੰ ਵੀ ਨਾਲ ਜੋੜਿਆ ਜਾ ਰਿਹਾ, ਸਰ ਜੋੜਿਆ ਜਾਣਾ ਚਾਹੀਦਾ ਕਿ ਨਹੀਂ ਚਾਹੀਦਾ? ਦੇਖੋ, ਆਪਾਂ ਮੇਰੇ ਖਿਆਲ ਤੁਸੀਂ ਅੱਜ ਤੋਂ 15-20 ਸਾਲ ਪਹਿਲਾਂ ਵਾਲੀ ਗੱਲ ਕਰ ਰਹੇ ਹੋ ਜੀ। ਦੇਖੋ, ਉਹ ਟੈਕਸ ਜਿਹੜਾ ਹੈ ਉਹ ਸਿਨੈਰੀਓ ਡਿਫਰੈਂਟ ਸੀ। ਅੱਜ ਇਹ ਜਿਹੜਾ ਹੈ, ਇਹ ਨਹੀਂ ਕਹੂੰਗਾ ਕਿ ਮੈਂ ਇਮੋਸ਼ਨ ਦੇ ਵਿੱਚ ਬਹਿ ਰਿਹਾ, ਅੱਜ ਇੰਡੀਆ ਇਜ਼ ਅ ਡਿਫਰੈਂਟ ਕੰਟਰੀ, ਵੀ ਆਰ ਅ ਡਿਫਰੈਂਟ ਫੋਰਸ, ਵੀ ਆਰ ਅ ਡਿਫਰੈਂਟ ਪਾਵਰ, ਵੀ ਆਰ ਆਲ ਟੂਗੈਦਰ ਡਿਫਰੈਂਟ ਦੈਨ ਵਾਟ ਵੀ ਵਰ 15 ਈਅਰਸ 20 ਈਅਰਸ ਅਗੋ। ਮਾਈ ਡੀਅਰ ਬ੍ਰਦਰ, ਯੂ ਆਰ ਯੋਰ ਸੈਲਫ ਅ ਵੈਰੀ ਨੌਲੇਜੇਬਲ ਜਰਨਲਿਸਟ, ਵੀ ਆਰ ਦ ਫਿਫਥ ਲਾਰਜੈਸਟ ਇਕੋਨਮੀ ਇਨ ਦ ਵਰਲਡ। ਮੈਂ ਕੋਈ ਐਰੋਗੈਂਸ ਨਹੀਂ ਕਰ ਰਿਹਾ, ਬਟ ਅੱਜ ਰਿਐਲਿਟੀਜ਼ ਹੈ ਕਿ ਅਮੈਰੀਕਾ ਵਾਸਤੇ ਹਿੰਦੁਸਤਾਨ ਨਾਲ ਦੋਸਤੀ ਬਹੁਤ ਜ਼ਰੂਰੀ ਹੈ, ਤੇ ਜੇ ਅਮੈਰੀਕਾ ਦੀ ਹਿੰਦੁਸਤਾਨ ਨਾਲ ਦੋਸਤੀ ਬਹੁਤ ਜ਼ਰੂਰੀ ਹੈ ਤਾਂ ਸਾਡੇ ਜਿਹੜੇ ਲੀਡਰਸ ਨੇ, ਸਾਡੇ ਜਿਹੜੇ ਇਲੈਕਟਿਡ ਲੀਡਰਸ ਨੇ, ਉਹਨਾਂ ਨਾਲ ਤਾਂ ਪੋਜ਼ਿਟਿਵ ਰਿਲੇਸ਼ਨ ਰੱਖਿਆ ਜਾਏਗਾ। ਤੇ ਹੁਣ ਜੇ ਅਸੀਂ ਦੇਖੀਏ ਪਿਛਲੇ ਕਰੀਬ 4 ਜਾਂ 6 ਸਾਲ ਦਾ ਮੋਦੀ ਸਾਹਿਬ ਦਾ ਟਰੈਕ ਰਿਕਾਰਡ, ਉਹਨਾਂ ਨਾਲ ਬੜੀ ਪੋਜ਼ਿਟਿਵਿਟੀ ਰਹੀ ਹੈ, ਉਹਨਾਂ ਦੀ ਬ੍ਰੈਂਡਿੰਗ ਬੜੀ ਚੰਗੀ ਰਹੀ ਹੈ। ਹਾਊਡੀ ਮੋਦੀ ਦੀ ਤੁਸੀਂ ਹੁਣੀ ਗੱਲ ਕੀਤੀ, ਉਹ ਤੋਂ ਇਲਾਵਾ ਵੀ ਜਿਹੜਾ ਹੈ ਇੰਡੀਅਨ ਡਾਇਸਪੋਰਾ ਉੱਥੇ ਸਟਰੋਂਗ ਹੁੰਦਾ ਜਾ ਰਿਹਾ, ਹੁਣ ਅਸੀਂ ਫਿਫਥ ਲਾਰਜੈਸਟ ਇਕੋਨਮੀ ਹੈ। ਤੁਸੀਂ ਜਿਹੜਾ ਹੈ, ਮੈਂ ਰਾਧੇ ਇਹ ਗੱਲ ਕਹਿਣਾ ਚਾਹਾਂਗਾ, ਹੁਣ ਅਮਰੀਕਾ ਚਾਈਨਾ ਨਾਲ ਰਿਲੇਸ਼ਨ ਨਹੀਂ ਰੱਖੇਗਾ, ਸਾਨੂੰ ਪਤਾ ਹੈ ਕਲੀਅਰ। ਉਹ ਰਿਜ਼ਰਵ ਕਰੰਸੀ ਮੈਦਾਨ ਚ ਲਾਂਚ ਕਰ ਰਿਹਾ ਹੈ, ਉਹ ਐਕਸਪੈਂਸ਼ਨਿਸਟ ਪਾਲਿਸੀ ਤੇ ਹੈ। ਜਾਪਾਨ ਦੀ ਇਕੋਨਮੀ ਲਾਸਟ ਟੂ ਲਾਸਟ ਇਅਰ ਇੱਕ ਕੁਆਟਰ ਵਿੱਚ ਕੰਟਰੈਕਟ ਕੀਤੀ ਹੈ।
जर्मनी ज्यादा ग्रोथ है नहीं तो हुण जिहड़ा है इंडिया के अलावा केड़ियां होर ऑप्शन है जिदे नाल अमेरिका दोस्ती रखना चाहेगा। डेफिनेटली जिहड़ा ब्रिटेन है ते फ्रांस है इंडिया तो थोड़ी छोटियां इकोनॉमीज है उत्थे ओह ग्रोथ है नहीं। दूजा एक होर बड़ी इंपॉर्टेंट चीज आ जाती है जिहड़े साडे पंजाबी भरा पंजाबी भाईचारा यूएस जी नूं ओह एप्रीशिएट करनगे चाइना दे वास्ते यूएस आने वाले टाइम एक इशू क्रिएट करने की कोशिश करेगा कि चाइना नूं अपनी करंसी जिहड़ी है रीवैल्यू करनी पएगी चाइना नूं अपनी करंसी ऑप्टिमल लैवल ते लियानी पएगी। ये वो चीज़ है जिहड़ी यूएस दे विच रहने वाले साडे पंजाबी भरा जानते जिहड़ी जापान दे नाल 80s दे विच हुई थी जापान 80s दे विच ग्रो कर रहा सी एक्सपोर्ट कर रहा सी बट जिवें करंसी ऑप्टिमल लैवल ते आया उन्होंने एक्सपोर्ट डाउन आ गए। हुण चाइना की जो करंसी नूं ऑप्टिमल लैवल ते आना है लैके आना है तो उहदे वास्ते किहदी लोड़ है इंडिया इज रिक्वायर्ड। अज तुसीं देखिया चाइना दे विच जदों बहुत वड्डा इंपोर्ट एक्सपोर्ट समिट होया तो चाइना की हाईएस्ट अथॉरिटी को की आवाज आई दो लाइन इन इंटरेस्टिंग आई वी हैव गॉट अ ह्यूज मिडल क्लास वी हैव गॉट ह्यूज कंजम्पशन। केपी जी तुसी नॉलेजेबल जर्नलिस्ट हो कि कंट्री के बारे बोलिया जाता है जिहदी कॉपी अज चाइना कर रहा है वो कंट्री साडा प्यारा भारत देश है जिहदी मिडल क्लास से जिहदी कंजम्पशन की गल की जा रही है। तो माई डियर ब्रदर वी आर अ मच मच स्ट्रोंगर इकोनॉमिक पावर टूडे साडी जिहड़ी कंज्यूमर क्लास है ਉਹਨੂੰ ਕੋਈ ਨਹੀਂ ਇਗਨੋਰ ਕਰ ਸਕਦਾ। ਮੈਂ ਤੁਹਾਨੂੰ ਵਾਪਸ ਯਾਦ ਦਿਵਾਉਂਦਾ ਉਹ ਵਕਤ ਇਹ 10 ਸੈਕਿੰਡ ਹੋਰ ਲਵਾਂਗਾ ਜਦੋਂ ਚਾਈਨਾ ਨੇ ਯੂਐਸ ਦੀਆਂ ਬਹੁਤ ਸਾਰੀਆਂ ਕੰਪਨੀਆਂ ਨੂੰ ਆਉਣ ਨਹੀਂ ਦਿੱਤਾ ਬਟ ਅਸੀਂ ਬਹੁਤ ਸਾਰੇ ਯੂਐਸ ਮਾਈਮੈਂਸੀਜ਼ ਨੂੰ ਆਉਣ ਦਿੱਤਾ ਤੇ ਸਾਡੀ ਮਾਰਕੀਟ ਦੇ ਵਿੱਚ ਚਾਹੇ ਫਾਸਟ ਫੂਡ ਹੋਵੇ ਤੇ ਹੋਰ ਚੀਜ਼ਾਂ ਦੇ ਵਿੱਚ ਯੂਐਸ ਦੀਆਂ ਬਹੁਤ ਸਾਰੀਆਂ ਐਮਐਨਸੀਜ਼ ਹੈਗੀਆਂ ਤਾਂ ਵੀ ਆਰ ਵੈਰੀ ਫਰੈਂਡਲੀ ਪੀਪਲ ਇਹ ਚੀਜ਼ ਯੂਐਸ ਨੂੰ ਵੀ ਕਮਿਊਨੀਕੇਟ ਹੋਈ ਹੋਈ ਹੈ। ਆਕਾਸ਼ ਜੀ ਮੈਂ ਤੁਹਾਡੀ ਗੱਲ ਮੰਨ ਲਈ ਭਾਰਤ ਬਹੁਤ ਵੱਡੀ ਮੰਡੀ ਹੈ ਪਰ ਇੱਥੇ ਜਿਹੜਾ ਇਸ ਵਕਤ ਅਰਥਚਾਰੇ ਦਾ ਹਾਲ ਹੈ ਤੁਹਾਡੇ ਤੋਂ ਲੁਕਿਆ ਨਹੀਂ ਹੋਇਆ ਤੁਸੀਂ ਤਾਂ ਪਹਿਲਾਂ ਹੀ ਪ੍ਰੋਡਕਟ ਕਰ ਦਿੰਦੇ ਹੋ ਮੂਡੀਜ਼ ਦੀ ਰੇਟਿੰਗ ਹੋਵੇ ਚਾਹੇ SBI ਦੀ ਸਾਰੀ ਉਹ ਰਿਕਾਰਡ ਸਾਹਮਣੇ ਆਇਆ ਹੋਵੇ ਸਾਡੇ ਸਾਹਮਣੇ। ਮੇਰਾ ਸਵਾਲ ਹੈ ਕਿ ਕਰੋਨਾ ਕਾਲ ਦਾ ਬਹਾਨਾ ਬਣਾ ਕੇ ਅਸੀਂ ਆਪਦੀਆਂ ਕਮੀਆਂ ਵਿੱਚ ਪਾਉਣ ਵਿੱਚ ਲੱਗੇ ਹੋਏ ਆਕਾਸ਼ ਜਿੰਦਲ ਜੀ ਸਾਡੀ ਜਿਹੜੀ ਇਕਨੋਮਿਕ ਪਾਲਿਸੀ ਆ ਉਸ ਤੇ ਪਹਿਲੇ ਤੋਂ ਸਵਾਲ ਉੱਠਦੇ ਪਏ ਆਕਾਸ਼ ਜਿੰਦਲ ਜੀ। ਮੰਡੀ ਬਹੁਤ ਵੱਡੀ ਹੈ ਇਹ 'ਚ ਕੋਈ ਸ਼ੱਕ ਨਹੀਂ ਪਰ ਮੰਡੀ ਵਿੱਚ ਸਰ ਲੋਕਾਂ ਦੀ ਜੇਬ ਵਿੱਚ ਕੁਝ ਨਹੀਂ ਪਿਆ ਆਕਾਸ਼ ਜਿੰਦਲ ਜੀ ਇਹਦਾ ਮੈਂ ਜਿਹੜਾ ਹੈ ਸਿਸਟਮੈਟਿਕਲੀ ਜਵਾਬ ਦੇਵਾਂਗਾ। ਤੁਹਾਡਾ ਜਿਹੜਾ ਸਾਰੀ ਗੱਲ ਦਾ ਬੇਸਿਸ ਹੈ ਉਹ ਇਹ ਹੈ ਕਿ 23.9% ਮਾਈਨਸ ਸਾਡੀ GDP ਆਈ ਹੈ ਉਹ ਗੱਲ ਮੈਨੂੰ ਵੀ ਮੰਨਣੀ ਪਏਗੀ ਸਭ ਨੂੰ ਮੰਨਣੀ ਪਏਗੀ KP ਜੀ ਉਹ ਡਾਟਾ ਸਭ ਦੇ ਸਾਹਮਣੇ ਹੈ ਬਟ ਉਹ ਤੋਂ ਇਲਾਵਾ ਹੁਣ ਮੈਂ ਤੁਹਾਨੂੰ ਲੈ ਕੇ ਜਾਊਂਗਾ ਇਹ ਹੈ ਕੁਆਟਰ 1 ਦੀ GDP। ਕੁਆਟਰ 1 ਉਹ ਕੁਆਟਰ ਸੀਗਾ ਅਪ੍ਰੈਲ ਤੋਂ ਲੈ ਕੇ ਜੂਨ ਜਦੋਂ ਕਿ ਇੰਡੀਆ ਦਾ ਇੱਕ ਮੇਜਰ ਹਿੱਸਾ ਲੋਕਡਾਊਨ ਦਾ ਸ਼ਿਕਾਰ ਸੀਗਾ ਤੇ ਉਸ ਟਾਈਮ ਇੰਡੀਆ ਵਰਗੀ ਵੱਡੀ ਕੰਟਰੀ ਜਿਹਦੇ ਵਿੱਚ ਇੰਨੀ ਜ਼ਿਆਦਾ ਡੈਂਸਿਟੀ ਆਫ ਪੋਪੂਲੇਸ਼ਨ ਆ ਉੱਥੇ ਲੋਕਡਾਊਨ ਸੀਗਾ ਸਾਡੇ ਬਹੁਤ ਸਾਰੇ ਮਜ਼ਦੂਰਾਂ ਨੂੰ ਪੈਦਲ ਤੱਕ ਘਰੇ ਜਾਣਾ ਪਿਆ ਤਾਂ ਇਹ ਜਿਹੜਾ ਡੇਟਾ ਹੈ ਕੁਆਟਰ 1 ਦਾ ਹੈ। ਕੁਆਟਰ 2 ਦਾ ਡੇਟਾ ਵੀ ਕੁਝ ਹੱਦ ਤੱਕ ਮਾਈਨਸ ਆਏਗਾ ਬਟ ਗੱਲ ਆ ਜਾਂਦੀ ਹੈ ਵੀਰ ਜੀ ਸਾਰੀ ਸਾਰੀ ਕੁਆਟਰ 3 ਦੀ। ਕੁਆਟਰ 3 ਜਿਹਦੇ ਵਿੱਚ ਅਸੀਂ ਹੁਣ ਬੈਠੇ ਹਾਂ Q3 ਯਾਨੀ 1 ਅਕਤੂਬਰ ਤੋਂ 31 ਦਸੰਬਰ ਇਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਹੈ ਮੈਂ ਡੇਟਾ ਦੋਸਤਾਂ ਦੇ ਸਾਹਮਣੇ ਰੱਖਣਾ ਚਾਹਾਂਗਾ। ਪਹਿਲਾ ਕਾਰ ਮੈਨੂਫੈਕਚਰਿੰਗ ਤੇ 2-wheeler ਮੈਨੂਫੈਕਚਰਿੰਗ ਦੇ ਵਿੱਚ ਹਾਈ ਗਰੋਥ ਹੈ ਯਾਨੀ ਕਿ ਡਿਮਾਂਡ ਦਿਖ ਰਹੀ ਹੈ। GST ਕਲੈਕਸ਼ਨ 1,05,000 ਕਰੋੜ ਦੀ ਰਿਕਾਰਡਡ ਫਿਗਰ ਹੈ ਸਾਡੇ ਕੋਲ ਪਿਛਲੇ ਮਹੀਨੇ ਦੀ। ਉਹ ਤੋਂ ਇਲਾਵਾ ਫੈਕਟਰੀ ਆਊਟਪੁੱਟ ਸਾਡਾ ਵਧਿਆ ਹੈ। ਕਹਿਣ ਦਾ ਮਤਲਬ ਕੀ ਹੈ ਜਿਹੜਾ ਕੁਆਟਰ 3 ਦੇ ਵਿੱਚ ਹੈ ਸਾਡੀ ਗਰੋਥ ਆਲਰੇਡੀ ਵਾਪਸ ਆਉਣਾ ਸ਼ੁਰੂ ਹੋ ਚੁੱਕੀ ਹੈ। ਪ੍ਰੀ ਦੀਵਾਲੀ ਸੇਲ ਦੇ ਵਿੱਚ ਇਨਕਰੇਜਿੰਗ ਨੰਬਰਸ ਆਏ ਹੈ ਤੇ ਪੋਸਟ ਦੀਵਾਲੀ ਵੀ ਆਰ ਹੈਵਿੰਗ ਅ ਹਿਊਜ ਨਾਰਥ ਇੰਡੀਅਨ ਮੈਰਿਜ ਸੀਜ਼ਨ ਕਾਲਡ ਸਾਹਾ। ਆਕਾਸ਼ ਜੀ ਮੈਂ ਮਾਫ ਕਰਨਾ ਤੁਹਾਨੂੰ ਰੋਕ ਰਿਹਾ ਜਿਹੜਾ ਸਾਡਾ ਕਲੋਜ਼ਿੰਗ ਪੀਰੀਅਡ ਹੋਊਗਾ ਸਰ ਉਦੋਂ -9 ਤੇ ਹੋਵਾਂਗੇ ਅਸੀਂ। ਇਹ ਤੁਸੀਂ ਗੱਲ ਕਰ ਰਹੇ ਹੋ RBI ਦੀ ਜਿਹੜੀ ਦੋ ਪਹਿਲਾਂ ਰਿਪੋਰਟ ਆਈ ਆਰ ਯੂ ਰੈਫਰਿੰਗ ਟੂ ਦੈਟ ਜੀ ਉਹੀ ਮੈਂ ਤੁਹਾਨੂੰ ਕਹਿ ਰਿਹਾ ਕਿ RBI ਦੀ ਰਿਪੋਰਟ ਆਈ ਹੈ ਦੈਟ ਵਾਸ ਪਰਟੇਨਿੰਗ ਟੂ ਕੁਆਟਰ 2। ਮੈਂ ਦਰਸ਼ਕਾਂ ਵਾਸਤੇ ਸਿੰਪਲੀਫਾਈ ਕਰ ਦੇਣਾ ਕੁਆਟਰ 1 ਦਾ ਮਤਲਬ ਹੈ 1 April ਟੂ 30th June ਜਿਹਦੇ ਵਿੱਚ -23.9% ਆਇਆ। ਜਿਹੜੀ KP ਜੀ ਗੱਲ ਕਰ ਰਹੇ ਨੇ ਉਹ ਕੁਆਟਰ 2 ਹੈ 1 July ਟੂ 30th September। 1 July ਟੂ 30th September ਵੀ ਸਾਡਾ ਜ਼ਿਆਦਾ ਚੰਗਾ ਨਹੀਂ ਰਿਹਾ ਤੇ ਜਿਹੜੀ ਮੈਂ ਹੁਣ ਗੱਲ ਕਰ ਰਿਹਾ ਦੈਟ ਇਜ਼ ਦਾ ਕਰੰਟ ਕੁਆਟਰ ਮਾਈ ਡੀਅਰ ਬ੍ਰਦਰ ਵਿਚ ਵੀ ਆਰ ਇਨ 1 October ਟੂ 31st December। ਦਿਸ ਕੁਆਟਰ ਇਜ਼ ਗੋਇੰਗ ਟੂ ਬੀ ਅ ਗੇਮ ਚੇਂਜਰ। ਇਸ ਕੁਆਟਰ ਦੇ ਵਿੱਚ ਸਾਡੀ ਗਰੋਥ ਜਿਹੜੀ ਹੈ ਉਹ ਪੋਜ਼ਿਟਿਵ ਦੇ ਵਿੱਚ ਆਉਣ ਦੀ ਉਮੀਦ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ GDP ਦੁਬਾਰਾ 6% ਜਾਂ 7% ਆਏਗੀ ਬਟ ਉਹ ਕੁਛ ਨਾ ਕੁਛ ਪੋਜ਼ਿਟਿਵ ਆ ਜਾਏਗੀ ਕਿਉਂਕਿ ਸਾਡੇ ਕੋਲ ਨੰਬਰਸ ਨੇ ਕਾਰ ਮੈਨੂਫੈਕਚਰਿੰਗ ਨੰਬਰਸ ਨੇ 2-wheeler ਮੈਨੂਫੈਕਚਰਿੰਗ ਨੰਬਰਸ ਨੇ GST ਕਲੈਕਸ਼ਨ ਹੈ। ਚਲੋ ਠੀਕ ਹੈ ਮੈਂ ਤੁਹਾਡੀ ਗੱਲ ਮੰਨ ਲਈ ਤੁਸੀਂ ਖਜ਼ਾਨਾ ਮੰਤਰੀ ਸਟੇਟਮੈਂਟ ਦਾ ਵੀ ਜ਼ਿਕਰ ਕਰ ਰਹੇ ਹੋ GST ਕਲੈਕਸ਼ਨ ਦਾ। ਆਕਾਸ਼ ਜਿੰਦਲ ਜੀ ਇੱਕ ਸਟੇਟਮੈਂਟ ਮੈਨੂੰ ਦੇ ਦਿਓ ਮੈਂ ਬ੍ਰੇਕ ਲੈਣੀ ਹੈ। ਸਟੇਟਮੈਂਟ ਮੈਨੂੰ ਇਹ ਚਾਹੀਦੀ ਹੈ ਕਿ ਜਦੋਂ ਇਹ ਫਾਈਨੈਂਸ਼ੀਅਲ ਈਅਰ ਕਲੋਜ਼ ਹੋਊਗਾ ਉਦੋਂ ਅਸੀਂ ਪਲੱਸ 'ਚ ਕਿੰਨੇ ਹੋਵਾਂਗੇ। ਜੀ ਹਾਂ ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ। ਮੈਂ ਇਹ ਚੀਜ਼ ਕਹਿਣਾ ਚਾਹਾਂਗਾ ਔਨ ਰਿਕਾਰਡ ਤੇ ਮੈਂ ਚਾਹੂੰਗਾ ਨਵੇਂ ਫਾਈਨੈਂਸ਼ੀਅਲ ਈਅਰ 'ਚ ਇਹ ਚੀਜ਼ ਤੇ ਆਪਾਂ ਚਰਚਾ ਵੀ ਕਰੀਏ। ਮੇਰੇ ਹਿਸਾਬ ਨਾਲ ਜਿਹੜਾ Q4 ਹੈ
ਜਿਹੜਾ ਹੈ ਜਨਵਰੀ ਟੂ ਮਾਰਚ ਦਾ ਕੁਆਟਰ ਹੈ ਉਹਦੇ ਵਿੱਚ 2.5% ਦੇ ਆਸ ਪਾਸ ਜੀਡੀਪੀ ਗਰੋਥ ਹੋਏਗੀ ਤੇ ਉਹਦਾ ਮੇਰੇ ਕੋਲ ਪੂਰਾ ਬੇਸਿਸ ਹੈ ਪੂਰੀ ਕੈਲਕੂਲੇਸ਼ਨ ਮੈਂ ਰਿਕਾਰਡ ਕਰ ਲਈ ਸਰ ਤੁਹਾਡੀ ਗੱਲ ਇਹ ਰਿਕਾਰਡ ਹੋ ਗਈ ਹੈ ਮੇਰੇ ਜ਼ਿਹਨ ਦੇ ਵਿੱਚ ਮੇਰੇ ਦਿਲ ਦੇ ਵਿੱਚ ਰਿਕਾਰਡ ਹੋ ਗਈ ਹੈ ਮੈਂ ਵਾਪਸ ਫਿਰ ਸਵਾਲ ਕਰੂੰਗਾ ਜਦੋਂ ਇਹ ਡਾਟਾ ਸਾਡੇ ਸਾਹਮਣੇ ਆ ਜਾਊਗਾ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਆਕਾਸ਼ ਜਿੰਦਲ ਹਰਾਂ ਕੋਲੇ ਬਹੁਤ ਗਿਆਨ ਹੈਗਾ ਬਹੁਤ ਆਸ਼ਾਵਾਦੀ ਹੈ ਪਰ ਇਸ ਆਸ਼ਾਵਾਦੀ ਦੇ ਵਿਚਾਲੇ ਨਿਰਾਸ਼ਾਵਾਦੀ ਵਾਲੇ ਸਵਾਲ ਹੈ ਜਿਹੜੇ ਜੋ ਅਸੀਂ ਨਹੀਂ ਖੜਾ ਕਰਾਂਗੇ ਤੁਹਾਨੂੰ ਨਹੀਂ ਪਤਾ ਲੱਗੇਗਾ ਕਿ ਭਾਰਤ ਅਮਰੀਕਾ ਦੇ ਰਿਸ਼ਤਿਆਂ ਦੇ ਵਿਚਾਲੇ ਬਾਈਡਨ ਦਾ ਮਤਲਬ ਕੀ ਹੈਗਾ ਜਦੋਂ ਮਨੁੱਖੀ ਅਧਿਕਾਰਾਂ ਦੇ ਕਾਨੂੰਨ ਦੀ ਗੱਲ ਹੁੰਦੀ ਹੈ ਵਾਦੀ ਤੋਂ ਵਪਾਰ ਤੱਕ ਦੀ ਗੱਲ ਹੁੰਦੀ ਹੈ ਉਹਦਾ ਮਤਲਬ ਕੀ ਹੁੰਦਾ ਬ੍ਰੇਕ ਤੋਂ ਵਾਪਸ ਆ ਕੇ ਪੁੱਛੂੰਗਾ ਜਦੋਂ ਸਰ ਸਵਾਲ ਬੜਾ ਸਧਾਰਨ ਹੈ ਟਰੰਪ ਨੇ ਭਾਰਤ ਨੂੰ ਗੰਦਾ ਕਿਹਾ ਸੀ ਬਾਈਡਨ ਨੇ ਉਸਦੀ ਨਿੰਦਾ ਕੀਤੀ ਸੀਗੀ ਹੁਣ ਮੇਰਾ ਸਵਾਲ ਇਹ ਹੈ ਕਿ ਭਾਰਤ ਦੇ ਵਿੱਚ ਜਿਹੜੇ ਮੁੱਦੇ ਹੋਰ ਉੱਠਦੇ ਰਹੇ ਆ ਮਨੁੱਖੀ ਅਧਿਕਾਰਾਂ ਦੇ ਕਾਨ ਵਾਲੇ ਹੋਰ ਇਹਨਾਂ ਮੁੱਦਿਆਂ 'ਤੇ ਜਾਂ ਕਸ਼ਮੀਰ ਦਾ ਮੁੱਦਾ ਵਾਦੀ ਦਾ ਮੁੱਦਾ 370 ਦਾ ਮੁੱਦਾ ਮੈਂ ਉਹ ਵੀ ਤੁਹਾਡਾ ਰਿਐਕਸ਼ਨ ਜ਼ਰੂਰ ਚਾਹੂੰਗਾ ਆਕਾਸ਼ ਜਿੰਦਲ ਜੀ ਇਸ 'ਤੇ ਬਾਈਡਨ ਕਮਲਾ ਹੈਰਿਸ ਕੀ ਸੋਚਦੇ ਪਏ ਆ ਦੇਖੋ ਬਹੁਤ ਵਧੀਆ ਤੁਸੀਂ ਦਿਲ ਨੂੰ ਖੁਸ਼ ਕਰਨ ਵਾਲਾ ਸਵਾਲ ਪੁੱਛਿਆ 370 ਹੋਵੇ 35 ਹੋਵੇ ਅਸੀਂ ਆਪਣਾ ਕੰਮ ਸਾਡੇ ਦੇਸ਼ ਦੀ ਸਰਕਾਰ ਨੇ ਆਪਣਾ ਕੰਮ ਕਰਤਾ ਜੇ ਕੋਈ ਮੇਜਰ ਨੈਗੇਟਿਵਿਟੀ ਹੋਣੀ ਹੁੰਦੀ ਤਾਂ ਉਸ ਟਾਈਮ ਹੋ ਜਾਂਦੀ ਹੁਣ ਇਟ ਇਜ਼ ਸਮਥਿੰਗ ਵਿਚ ਹੈਜ਼ ਆਲਰੇਡੀ ਹੈਪਨ ਹੁਣ ਜਿੱਥੋਂ ਤੱਕ ਗੱਲ ਆ ਜਾਂਦੀ ਹੈ ਕਿ ਸਾਡੀ ਕੰਟਰੀ ਦੇ ਇੰਟਰਨਲ ਮੈਟਰਸ ਮੈਂ ਇਸ ਜਵਾਬ ਦੂਜੇ ਤਰੀਕੇ ਨਾਲ ਦੇਵਾਂਗਾ ਮੈਨੂੰ ਨਹੀਂ ਲੱਗਦਾ ਕਿ ਅਮੈਰੀਕਾ ਇਸ ਟਾਈਮ ਸਾਡੀ ਕੰਟਰੀ ਦੇ ਇੰਟਰਨਲ ਮੈਟਰ ਦੇ ਵਿੱਚ ਮੈਂ ਇਹਨੂੰ ਦੂਜੇ ਐਂਗਲ ਨਾਲ ਲਵਾਂਗਾ ਜ਼ਿਆਦਾ ਇੰਟਰਫੇਅਰ ਕਰਨਾ ਚਾਹੇਗਾ ਮੈਂ ਥੋੜ੍ਹਾ ਜਿਹਾ ਰਿਮਾਈਂਡ ਕਰਾ ਦਾਂ ਆਕਾਸ਼ ਜੀ ਇਸ ਤੋਂ ਪਹਿਲਾਂ ਟਰੰਪ ਸਾਹਿਬ ਵਾਰ ਵਾਰ ਕਹਿੰਦੇ ਸੀ ਮੈਂ ਵਿਚੋਲਾ ਬਣਨ ਨੂੰ ਤਿਆਰ ਹਾਂ ਬਾਈਡਨ ਸਾਹਿਬ ਇਹ ਕਹਿਣਗੇ ਕਿ ਨਹੀਂ ਕਹਿਣਗੇ ਬਹੁਤ ਵਧੀਆ ਗੱਲ ਹੈ ਉਹ ਵਿਚੋਲਾ ਬਣਾਉਣ ਨੂੰ ਉਹ ਵਿਚੋਲਾ ਬਣਨ ਨੂੰ ਤਿਆਰ ਨੇ ਬਟ ਕੀ ਅਸੀਂ ਜਿਹੜਾ ਹੈ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਇਟ ਵੁੱਡ ਅਲਾਓ ਮੀ ਟੂ ਕਲੈਰੀਫਾਈ ਲੋਟ ਆਫ ਥਿੰਗਸ ਕੀ ਸਾਨੂੰ ਕਿਸੇ ਦੀ ਲੋੜ ਹੈ ਜਾਂ ਕੀ ਅਸੀਂ ਕੈਨ ਵੀ ਡੂ ਵਿਦਆਊਟ ਐਨੀ ਵਿਚੋਲਾ ਆਈ ਥਿੰਕ ਸਾਡੀ ਤਰਫ ਤੋਂ ਕਲੀਅਰਲੀ ਜਿਹੜਾ ਹੈ ਕਮਿਊਨੀਕੇਸ਼ਨ ਇਹ ਜਾਣਾ ਚਾਹੀਦਾ ਤੇ ਜਾਏਗਾ ਵੀ ਕਿ ਸਾਨੂੰ ਅੱਜ ਵਿਚੋਲਿਆਂ ਦੀ ਰਿਕੁਆਇਰਮੈਂਟ ਨਹੀਂ ਹੈ ਬਿਕੋਜ਼ ਅਸੀਂ ਜੇ ਇੱਕ ਕੰਟਰੀ ਜੇ ਪਾਕਿਸਤਾਨ ਦੇ ਅਗੇਂਸਟ ਅਸੀਂ ਵਾਰ ਵਾਰ ਇਹ ਪ੍ਰੂਫ ਦਿੱਤੇ ਨੇ ਐਵੀਡੈਂਸਿਸ ਦਿੱਤੀਆਂ ਨੇ ਕਿ ਪਾਕਿਸਤਾਨ ਜਿਹੜਾ ਹੈ ਉੱਥੋਂ ਟੈਰੋਰਿਜ਼ਮ ਹੋ ਰਹੀ ਹੈ ਉੱਥੋਂ ਟੈਰੋਰਿਸਟ ਭੇਜੇ ਜਾਂਦੇ ਨੇ ਇੰਡੀਆ ਦੇ ਵਿੱਚ ਜਿਹੜੇ ਕਿ ਗਲਤ ਕੰਮ ਕਰਦੇ ਨੇ ਅਸੀਂ ਵਾਰ ਵਾਰ ਐਵੀਡੈਂਸਿਸ ਦਿੱਤੀ ਹੈ ਤਾਂ ਕੀ ਸਾਨੂੰ ਜਿਹੜਾ ਹੈ ਇਸ ਟਾਈਮ ਵਿਚੋਲਿਆਂ ਦੀ ਰਿਕੁਆਇਰਮੈਂਟ ਹੈ ਪਲੱਸ ਕੇਪੀ ਜੀ ਤੁਸੀਂ ਤਾਂ ਬਹੁਤ ਹੀ ਨੌਲੇਜੇਬਲ ਜਰਨਲਿਸਟ ਹੋ ਤੁਸੀਂ ਮੇਰੇ ਨਾਲ ਐਫਏਟੀਐਫ ਨੂੰ ਲੈ ਕੇ ਬਹੁਤ ਡਿਸਕਸ਼ਨਸ ਕੀਤੀਆਂ ਹੋਈਆਂ ਫਾਈਨੈਂਸ਼ੀਅਲ ਐਕਸ਼ਨ ਟਾਸਕ ਫੋਰਸ ਪਾਕਿਸਤਾਨ ਨੂੰ ਗ੍ਰੇ ਲਿਸਟ ਤੇ ਰੱਖਿਆ ਹੋਇਆ ਹੈ ਰਿਸਕ ਇਹ ਸੀ ਕਿ ਬਲੈਕ ਲਿਸਟ ਤੇ ਨਾ ਜਾਏ ਇਹ ਸਭ ਕੁਝ ਕਿਉਂ ਹੋਇਆ ਇਹ ਉਦੋਂ ਹੋਇਆ ਜਦੋਂ ਯੂਐਸ ਨੂੰ ਖੁਦ ਟੈਰੋਰਿਜ਼ਮ ਦਾ ਖਮਿਆਜਾ ਭੁਗਤਣਾ ਪਿਆ ਜਦੋਂ ਯੂਐਸ ਦੇ ਵਿੱਚ ਖੁਦ ਜਿਹੜਾ ਹੈ ਇਹ ਮੇਜਰ ਅਟੈਕ ਹੋਇਆ ਤਾਂ ਟੈਰੋਰਿਜ਼ਮ ਨੂੰ ਲੈ ਕੇ ਯੂਐਸ ਦੀ ਪਾਲਿਸੀ ਜਿਹੜੀ ਹੈ ਪਹਿਲਾਂ ਨਾਲੋਂ ਸ਼ਿਫਟ ਹੈ ਤੇ ਪਾਕਿਸਤਾਨ ਦੀ ਜਿਹੜੀ ਹੈ ਐਫਏਟੀਐਫ ਦੀ ਗ੍ਰੇ ਲਿਸਟਿੰਗ ਉਹ ਵੀ ਸਾਨੂੰ ਕਈ ਚੀਜ਼ਾਂ ਦੱਸਦੀ ਹੈ ਪਾਕਿਸਤਾਨ ਦੇ ਟੀਵੀ ਦੇ ਜੇ ਡਿਬੇਟ ਸੁਣੀਏ ਤਾਂ ਕਿਸ ਤਰ੍ਹਾਂ ਦਾ ਉਹਨਾਂ ਦੇ ਡਰ ਤੇ ਸਹਿਮ ਬੈਠਿਆ ਹੋਇਆ ਸੀਗਾ ਕਿ ਅਸੀਂ ਗ੍ਰੇ ਲਿਸਟ ਤੋਂ ਬਲੈਕ ਲਿਸਟ ਨਾਲ ਚਲੇ ਜਾਈਏ ਇਹ ਸਾਨੂੰ ਦੱਸਦਾ ਹੈ ਕਿ ਅੱਜ ਹਿੰਦੁਸਤਾਨ ਦੀ ਕੀ ਪੋਜੀਸ਼ਨ ਹੈ ਤੇ ਹਿੰਦੁਸਤਾਨ ਨੂੰ ਕਿਸੇ ਵਿਚੋਲੇ ਦੀ ਰਿਕੁਆਇਰਮੈਂਟ ਨਹੀਂ ਹੈ ਪਲੱਸ ਫਰਦਰ ਇਹ ਦੱਸਦਾ ਮੈਂ ਬਹੁਤ ਸਾਰੇ ਇਸਲਾਮਿਕ ਕੰਟਰੀ ਜਿਨ੍ਹਾਂ ਤੋਂ ਪਾਕਿਸਤਾਨ ਸਪੋਰਟ ਦੀ ਉਮੀਦ ਕਰ ਰਿਹਾ ਸੀ ਉਹ ਵੀ ਪਾਕਿਸਤਾਨ ਦੀ ਸਪੋਰਟ ਨਹੀਂ ਕਰ ਰਹੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪਾਕਿਸਤਾਨ ਕੀ ਹਰਕਤਾਂ ਕਰ ਰਿਹਾ ਹੈ ਉਸਾਮਾ ਬਿਨ ਲਾਦਿਨ ਯੂਐਸ ਦਾ ਐਨਮੀ ਨੰਬਰ 1 ਪਾਕਿਸਤਾਨ ਚੋਂ ਹੀ ਫੜਿਆ ਗਿਆ ਸੀਗਾ ਇਹ ਯੂਐਸ ਨੂੰ ਚੰਗੀ ਤਰ੍ਹਾਂ ਪਤਾ ਹੈ ਤੇ ਇਹ ਰੀਅਲਾਈਜੇਸ਼ਨ ਸਾਡੀ ਕੰਟਰੀ ਨੂੰ ਉਹਨਾਂ ਨੂੰ ਵਾਰ ਵਾਰ ਯਾਦ ਦਿਲਾਉਣੀ ਚਾਹੀਦੀ ਹੈ ਕਿ ਪਾਕਿਸਤਾਨ ਕਿਸ ਤਰ੍ਹਾਂ ਦੀ ਧਰਤੀ ਹੈ ਕਿਸ ਤਰੀਕੇ ਨਾਲ ਪਾਕਿਸਤਾਨ ਤੋਂ ਟੈਰੋਰਿਸਟ ਨੂੰ ਹੈਲਪ ਕੀਤੀ ਜਾਂਦੀ ਹੈ ਮੋਟੀਵੇਟ ਕੀਤਾ ਜਾਂਦਾ ਕਿਸ ਤਰੀਕੇ ਨਾਲ ਉਹਨਾਂ ਦੀ ਮਿਲਟਰੀ ਤੇ ISI ਉਹਨਾਂ ਦੀ ਹੈਲਪ ਕਰਦੀ ਹੈ ਤੇ ਫਿਰ ਸਾਨੂੰ ਵਿਚੋਲਿਆਂ ਦੀ ਲੋੜ ਨਹੀਂ ਪਏਗੀ ਠੀਕ ਆਕਾਸ਼ ਜੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਪਾਕਿਸਤਾਨ ਦੀ ਹੁਣ ਜ਼ਰੂਰਤ ਹੈ ਅਮਰੀਕਾ ਨੂੰ ਘੱਟ ਹੈ ਇਹ ਕਹਿਣਾ ਚਾਹ ਰਹੇ ਹੋ ਬਹੁਤ ਵਧੀਆ ਬਹੁਤ ਵਧੀਆ ਆਈ ਲਵ ਡੂਇੰਗ ਟੀਵੀ ਸ਼ੋਅ ਵਿਦ ਯੂ ਤੁਸੀਂ ਜਿਹੜਾ ਹੈ ਮੇਰੇ ਸਵਾਲਾਂ ਚੋਂ ਜਵਾਬ ਕੱਢਦੇ ਹੋ ਬਿਲਕੁਲ ਪਾਕਿਸਤਾਨ ਦੀ ਜਿਹੜੀ ਹੈ ਹੁਣ ਅਮਰੀਕਾ ਨੂੰ ਕੀ ਲੋੜ ਹੈ ਅੱਜ ਜਿਹੜਾ ਹੈ ਪਾਕਿਸਤਾਨ ਨੇ ਕੀ ਕੀਤਾ ਹੈ ਪਾਕਿਸਤਾਨ ਨੇ ਚੀਨ ਨਾਲ ਕਿਸ ਤਰ੍ਹਾਂ ਦਾ ਪਿਆਰ ਪਾਇਆ ਹੋਇਆ ਦੇਖੋ OBOR ਵਨ ਬੈਲਟ ਵਨ ਰੋਡ ਦੇ ਵਿੱਚ ਜਿਹੜਾ ਸੀਪੈਕ ਪ੍ਰੋਜੈਕਟ ਹੈ ਪਾਕਿਸਤਾਨ ਦੇ ਵਿੱਚ ਇੱਕੋ ਇਨਫਰਾਸਟ੍ਰਕਚਰ ਦਾ ਪ੍ਰੋਜੈਕਟ ਹੈ ਸੀਪੈਕ ਉਹਦੇ ਵਿੱਚ ਪਾਕਿਸਤਾਨ ਚਾਈਨਾ ਦੇ ਇੰਨਾ ਅੰਡਰ ਹੋ ਗਿਆ ਕਿ ਉਹਨਾਂ ਨੇ ਚਾਈਨਾ ਤੋਂ ਲੋਨ ਲਿੱਤਾ ਹੈ ਲਾਈਬੋਰ ਪਲੱਸ ਰਿਸਕ ਐਡਜਸਟਿਡ 7-8% ਗਲੋਬਲ ਇਕਨੋਮਿਕਸ ਨੂੰ ਸਮਝਣ ਵਾਲੇ ਸਾਰੇ ਸਮਝਣਗੇ ਕਿ ਇੱਕ ਬਹੁਤ ਹੀ ਵਾਹੀਆਤ ਰੇਟ ਤੇ ਲਿੱਤਾ ਹੋਇਆ ਲੋਨ ਹੈ ਤੇ ਚਾਈਨਾ ਨੇ ਪਾਕਿਸਤਾਨ ਨੂੰ ਇਲੈਕਟ੍ਰਿਸਿਟੀ ਜਨਰੇਸ਼ਨ ਮਸ਼ੀਨ ਬਹੁਤ ਐਗਜ਼ੌਰਬਿਟੈਂਟ ਕਾਸਟ ਤੇ ਵੇਚੀ ਹੈ ਤੇ ਉਹ ਜਿਹੜੀ ਆਬਸੋਲੀਟ ਟੈਕਨੋਲੋਜੀ ਹੈ ਉਹੀ ਹਿੰਦੁਸਤਾਨ ਦੇਖੋ ਹਿੰਦੁਸਤਾਨ ਨੇ 0.1% ਤੇ
ਸਾਡੀ ਬੁਲਟ ਟ੍ਰੇਨ ਬਣਨੀ ਸੀ ਅਸੀਂ ਜਿਹੜਾ ਹੈ ਜਾਪਾਨ ਤੋਂ ਪੈਸਾ ਲਿੱਤਾ ਤਾਂ ਪਾਕਿਸਤਾਨ ਤਾਂ ਚਾਈਨਾ ਦੇ ਨਾਲ ਜਿਹੜਾ ਹੈ ਰਾਦਰ ਉਹਨਾਂ ਦੇ ਅੰਡਰ ਹੁੰਦਾ ਜਾ ਰਿਹਾ ਹੈ ਤਾਂ ਇਸ ਟਾਈਮ ਤੇ ਪਾਕਿਸਤਾਨ ਵਾਸਤੇ ਕਲੀਅਰਲੀ ਇੱਕ ਚੁਣਾਵ ਸੀਗਾ ਚਾਈਨਾ ਔਰ ਯੂਐਸ ਪਾਕਿਸਤਾਨ ਨੇ ਕਲੀਅਰਲੀ ਚਾਈਨਾ ਨੂੰ ਚੂਜ਼ ਕੀਤਾ ਤੇ ਚਾਈਨਾ ਪਾਕਿਸਤਾਨ ਨੂੰ ਸਫੀਸ਼ੀਐਂਟਲੀ ਐਕਸਪਲੋਇਟ ਵੀ ਕਰ ਰਿਹਾ ਹੈ ਸੀਪੈਕ ਦੇ ਦੋਨਾਂ ਕਿਨਾਰਿਆਂ ਤੇ ਚਾਈਨਾ ਨੇ ਕਿਸ ਤਰ੍ਹਾਂ ਪਾਕਿਸਤਾਨ ਦੇ ਲੋਕਾਂ ਦੇ ਨੂੰ ਐਕਸਪਲੋਇਟ ਕੀਤਾ ਹੈ ਕਈ ਗੱਲਾਂ ਤਾਂ ਇਹੋ ਜਿਹੀਆਂ ਹੈ ਤੁਹਾਡਾ ਇੱਕ ਬਹੁਤ ਮਸ਼ਹੂਰ ਟੀਵੀ ਚੈਨਲ ਹੈ ਇਸ ਲਈ ਮੈਂ ਉਹ ਤੇ ਬੋਲਣਾ ਨਹੀਂ ਚਾਹਾਂਗਾ ਕਿਸ ਤਰ੍ਹਾਂ ਦੀ ਐਕਸਪੈਕਟੇਸ਼ਨ ਹੋਈ ਹੈ ਗਵਾਦਰਪੁਰ ਦੇ ਉੱਪਰ ਚਾਈਨਾ ਕੀ ਕਰ ਰਿਹਾ ਹੈ ਤਾਂ ਇਹਨੂੰ ਦੇਖਦੇ ਹੋਏ ਪਾਕਿਸਤਾਨ ਤਾਂ ਆਪਣੀ ਪ੍ਰੈਫਰੈਂਸ ਆਲਰੇਡੀ ਕਲੀਅਰ ਕਰ ਚੁੱਕਿਆ ਕਿ ਉਹ ਚਾਈਨਾ ਨਾਲ ਜੁੜਿਆ ਹੈ ਚਾਈਨਾ ਚਾਹੇ ਐਕਸਪਲੋਇਟ ਕਰਦਾ ਰਹੇ ਤਾਂ ਹੁਣ ਮੈਂ ਨਹੀਂ ਸਮਝਦਾ ਪਾਕਿਸਤਾਨ ਵਰਗਾ ਛੋਟਾ ਮੁਲਕ ਜਿਹੜਾ ਹੈ ਚਾਈਨਾ ਤੇ ਯੂਐਸ ਦੋਨਾਂ ਨਾਲ ਜਿਹੜਾ ਹੈ ਦੋਸਤੀ ਪਾ ਕੇ ਰੱਖੇਗਾ ਜਾਂ ਉਹਦੀ ਕੈਪੇਬਿਲਿਟੀ ਰੱਖਦਾ ਹੈ ਜਾਂ ਚਾਈਨਾ ਉਹਨੂੰ ਅਲਾਓ ਵੀ ਕਰੇਗਾ ਕਿ ਪਾਕਿਸਤਾਨ ਜਾ ਕੇ ਯੂਐਸ ਨਾਲ ਦੋਸਤੀ ਕਰੇ ਪਰ ਆਕਾਸ਼ ਜੀ ਮੇਰਾ ਸਵਾਲ ਫਿਰ ਉਹੀ ਹੈਗਾ ਜਦੋਂ ਮਨੁੱਖੀ ਅਧਿਕਾਰਾਂ ਦੇ ਘਾਣ ਦਾ ਜ਼ਿਕਰ ਹੁੰਦਾ ਕਸ਼ਮੀਰ ਮਸਲੇ ਤੇ ਗੱਲ ਹੁੰਦੀ ਆ ਬਾਈਡਨ ਇਸ ਤੋਂ ਪਹਿਲਾਂ ਵੀ ਮੁੱਦੇ ਚੱਕਦੇ ਰਹੇ ਆ UNHRC ਦੀ ਰਿਪੋਰਟ ਹੈ ਜਿਹੜੀ ਉਹ ਅੱਗੇ ਰੱਖੀ ਜਾਂਦੀ ਹੈ ਭਾਰਤ ਦੇ ਵਾਰ-ਵਾਰ ਸਰ ਇਸ ਮਾਮਲੇ ਨੂੰ ਲੈ ਕੇ ਉਹਦਾ ਝੁਕਾਅ ਆ ਲੱਗਦਾ ਕਿ ਉਹ ਦੋਨਾਂ ਨਾਲ ਤੁਰਨਾ ਚਾਹੁੰਦਾ ਹੈ ਭਾਰਤ ਨਾਲ ਵੀ ਪਾਕਿਸਤਾਨ ਨਾਲ ਵੀ ਅਮਰੀਕਾ ਦੀ ਕੋਈ ਮਜਬੂਰੀ ਹੈ ਪਾਕਿਸਤਾਨ ਦੇ ਹੱਕ ਵਿੱਚ ਖੜਨਾ ਜਾਂ ਜ਼ਰੂਰੀ ਹੈ ਜਾਂ ਇਹ ਬੈਲੈਂਸ ਬਣਾਉਣ ਲਈ ਸਭ ਕੁਝ ਕਰਨਾ ਪੈਂਦਾ ਮੈਨੂੰ ਇਹ ਥੋੜਾ ਸਮਝਾ ਦਿਓ ਸਰ ਮੈਨੂੰ ਇਹ ਚੀਜ਼ ਦੀ ਸਮਝ ਘੱਟ ਆ ਕਾਸ਼ ਜੀ ਬਹੁਤ ਵਧੀਆ ਤੁਸੀਂ ਬੋਲੇ ਹੋ ਬੈਲੈਂਸ ਬਣਾਉਣ ਵਾਸਤੇ ਦੇਖੋ ਅਮਰੀਕਾ ਦੀਆਂ ਪੁਰਾਣੀਆਂ ਪਾਲਿਸੀਜ਼ ਮੈਂ ਬਹੁਤ ਜ਼ਿਆਦਾ ਉਹਨਾਂ ਚੀਜ਼ਾਂ ਤੇ ਜਾਣਾ ਨਹੀਂ ਚਾਹਾਂਗਾ ਜਿਹੜੀਆਂ 90s ਦੇ ਵਿੱਚ 80s ਦੇ ਵਿੱਚ ਚੀਜ਼ਾਂ ਚੱਲੀਆਂ ਹੈ ਮੇਰੀ ਸਮਾਈਲ ਜਿਹੜੀ ਹੈ ਦਰਸ਼ਕਾਂ ਨੂੰ ਵੀ ਤੇ ਤੁਹਾਨੂੰ ਕਾਫੀ ਚੀਜ਼ਾਂ ਜਿਹੜੀਆਂ ਹੈ ਐਕਸਪਲੇਨ ਕਰ ਹੀ ਰਹੀ ਹੈ ਬਟ 9/11 ਹੋਇਆ ਤੇ ਮੇਰੇ ਹਿਸਾਬ ਨਾਲ ਅਮਰੀਕਾ ਜਿਹੜਾ ਹੈ ਹੁਣ ਜੇ ਹਲਕਾ ਫੁਲਕਾ ਪ੍ਰੋ ਪਾਕਿਸਤਾਨ ਸਟੈਂਡ ਰੱਖਦਾ ਤਾਂ ਉਹ ਤੋਂ ਬਾਅਦ ਇਹ ਆ ਜਾਏਗਾ ਕਿ ਇੰਡੀਅਨ ਡਿਪਲੋਮੈਟਸ ਸਾਡਾ ਸਟੈਂਡ ਕਿੰਨਾ ਪ੍ਰੋਪਰਲੀ ਉੱਥੇ ਰੱਖਦੇ ਨੇ ਹਾਊ ਸਟਰੋਂਗਲੀ ਵੀ ਪੁੱਟ ਆਰ ਸਟੈਂਡ ਫਾਰਵਰਡ ਕੀ ਅਮਰੀਕਾ ਇਹੋ ਜਿਹੀ ਸਿਚੁਏਸ਼ਨ ਆਉਣ ਦੇਗਾ ਇੰਡੀਆ ਨੂੰ ਕੱਲ੍ਹ ਨੂੰ ਇਹ ਕਹਿਣਾ ਪਏਗਾ ਕਿ ਅਸੀਂ ਤੁਹਾਡੀਆਂ ਜਿਹੜੀਆਂ ਕੰਪਨੀਜ਼ ਨੂੰ ਇੰਡੀਆ ਦੇ ਵਿੱਚ ਅਲਾਓ ਨਹੀਂ ਕਰਾਂਗੇ ਚਾਈਨਾ ਨੇ ਤਾਂ ਬਹੁਤ ਕੁਝ ਕੀਤਾ ਹੋਇਆ ਪਹਿਲਾਂ ਹੀ ਮੇਰੇ ਹਿਸਾਬ ਨਾਲ ਇਹ ਸਿਚੁਏਸ਼ਨ ਨਹੀਂ ਆਏਗੀ ਤਾਂ ਇਹਦੇ ਵਿੱਚ ਜਿਹੜਾ ਹੈ ਇੱਕ ਤਾਂ ਹੋ ਗਿਆ ਕਿ US ਕੀ ਕਰਦਾ ਇੱਕ ਇੰਡੀਆ ਦੀ ਤਰਫ ਤੋਂ ਕੀ ਕਾਊਂਟਰ ਹੋਏਗਾ ਅੱਜ ਇੰਡੀਆ ਦੇ ਵਿੱਚ ਇੱਕ ਬੜੀ ਪੋਜ਼ਿਟਿਵ ਸਰਕਾਰ ਹੈ ਮੋਦੀ ਸਾਹਿਬ ਇੱਕ ਜਿਹੜਾ ਹੈ ਬਹੁਤ ਨੌਲੇਜੇਬਲ ਬਹੁਤ ਹੀ ਸੀਜ਼ਨਡ ਆਦਮੀ ਨੇ ਜਿਨ੍ਹਾਂ ਨੇ ਇੰਡੀਆ ਨੂੰ ਬਹੁਤ ਗਰੋਥ ਦਿੱਤੀ ਹੈ ਤਾਂ ਉਹਨਾਂ ਦੀ ਸਰਕਾਰ ਦੇ ਅੰਡਰ ਤੇ ਜਿਸ ਤਰ੍ਹਾਂ ਦੇ ਐਕਸਟਰਨਲ ਅਫੇਅਰ ਮਿਨਿਸਟਰ ਸਾਡੇ ਕੋਲ ਨੇ ਮੈਂ ਨਹੀਂ ਸਮਝਦਾ ਇੰਡੀਆ ਤੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਗਲਤੀ ਦੀ ਉਮੀਦ ਆਪਾਂ ਕਰਾਂਗੇ ਜੇ ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ ਤਾਂ ਇੰਡੀਆ ਦੀ ਤਰਫ ਤੋਂ ਸਰ ਆਕਾਸ਼ ਜੀ ਐਕਸਟਰਨਲ ਅਫੇਅਰ ਮਿਨਿਸਟਰ ਇੰਡੀਆ ਕੋਲੇ ਹੈਗੇ ਆ ਇਹਨਾਂ 'ਚ ਕੋਈ ਸ਼ੱਕ ਨਹੀਂ ਉਹ ਉਵੇਂ ਐਗਜ਼ਿਸਟ ਕਰਦੇ ਆ ਜਿਵੇਂ ਐਕਸਟਰਨਲ ਅਫੇਅਰ ਮਿਨਿਸਟਰ ਨੂੰ ਕਰਨਾ ਚਾਹੀਦਾ ਜਾਂ ਮੋਦੀ ਸਾਹਿਬ ਐਗਜ਼ਿਸਟ ਕਰਦੇ ਆ ਆਕਾਸ਼ ਜੀ ਜੋ ਸੁਸ਼ਮਾ ਸਵਰਾਜ ਸੀਗੇ ਹੁਣ ਨਹੀਂ ਰਹੇ ਉਹ ਸਾਨੂੰ ਵੀ ਬੜਾ ਅਫਸੋਸ ਆ ਉਹ ਨਹੀਂ ਰਹੇ ਗਏ ਪਰ ਸਵਾਲ ਹੈਗਾ ਸੁਸ਼ਮਾ ਸਵਰਾਜ ਨੂੰ ਇੱਥੋਂ ਤੱਕ ਟਵਿੱਟਰ ਮਿਨਿਸਟਰ ਕਿਹਾ ਜਾਂਦਾ ਸੀਗਾ ਦੇਖੋ ਅੱਜ ਜੇ ਗੱਲ ਕਰੀਏ ਤਾਂ ਇਹ ਗੱਲ ਸਾਨੂੰ ਦੇਖਣੀ ਪਏਗੀ ਕਿ ਮੋਦੀ ਸਾਹਿਬ ਜਿਹੜਾ ਹੈ ਐਜ਼ ਅ ਪ੍ਰਾਈਮ ਮਿਨਿਸਟਰ ਉਹ ਪੂਰਾ ਦਾ ਪੂਰਾ ਰੋਲ ਜਿਹੜਾ ਹੈ ਆਪਣਾ ਐਜ਼ ਪ੍ਰਾਈਮ ਮਿਨਿਸਟਰ ਆਫ ਦਾ ਕੰਟਰੀ ਨਿਭਾ ਰਹੇ ਨੇ ਹਰ ਚੀਜ਼ ਦੇ ਵਿੱਚ ਉਹਨਾਂ ਦੀ ਇਨਵੋਲਵਮੈਂਟ ਹੈ ਹਰ ਚੀਜ਼ ਦੇ ਵਿੱਚ ਉਹਨਾਂ ਦਾ ਜਿਹੜਾ ਹੈ ਕੰਮ ਕਰਨ ਦਾ ਤਰੀਕਾ ਬੜਾ ਸਪਸ਼ਟ ਹੋ ਰਿਹਾ ਬਟ ਅਲਟੀਮੇਟਲੀ ਤਾਂ ਸਾਡੀ ਕੰਟਰੀ ਨੂੰ ਰਿਜ਼ਲਟ ਚਾਹੀਦੇ ਹੈ ਅੱਜ ਤੁਸੀਂ ਦੇਖੋ ਮੈਂ ਤੁਹਾਡੇ ਤੋਂ ਜਿਹੜਾ ਹੈ ਇੱਕ ਕਾਊਂਟਰ ਕੁਐਸਚਨ ਪੁੱਛਾਂਗਾ ਤੁਹਾਡੀ ਇਜਾਜ਼ਤ ਨਾਲ ਹਾਊਡੀ ਮੋਦੀ ਵਰਗੇ ਇਵੈਂਟ ਕੀ ਅੱਜ ਤੋਂ 10 ਸਾਲ ਪਹਿਲਾਂ 15 ਸਾਲ ਪਹਿਲਾਂ 20 ਸਾਲ ਪਹਿਲਾਂ ਪੋਸੀਬਲ ਸੀਗੇ ਬਟ ਅੱਜ ਇਹ ਸਾਡੇ ਲੀਡਰ ਦੀ ਬ੍ਰੈਂਡਿੰਗ ਹੈ ਮੋਦੀ ਸਾਹਿਬ ਦੀ ਆਕਾਸ਼ ਜਿੰਦਲ ਜੀ ਮਾਫ ਕਰਨਾ ਇਹ ਤਾਂ ਮਾਰਕੀਟਿੰਗ ਹੈ ਇਹ ਮਾਰਕੀਟਿੰਗ ਹੈ ਵੈਰੀ ਵੈਲ ਹੋਰ ਕੀ ਚਾਹੀਦਾ ਸਾਨੂੰ ਜੇ ਸਾਡਾ ਪ੍ਰਾਈਮ ਮਿਨਿਸਟਰ ਜਾ ਕੇ ਉੱਥੇ ਬਹੁਤ ਵਧੀਆ ਮਾਰਕੀਟਿੰਗ ਕਰ ਸਕੇ ਬ੍ਰੈਂਡਿੰਗ ਕਰ ਸਕੇ ਉੱਥੋਂ ਬਿਜ਼ਨਸ ਲਿਆ ਸਕੇ ਉੱਥੋਂ ਪੈਸਾ ਲਿਆ ਸਕੇ ਉੱਥੇ ਹਿੰਦੁਸਤਾਨ ਦੀ ਧਾਕ ਜਮਾ ਸਕੇ ਤਾਂ ਦੈਟਸ ਵਾਟ ਵੀ ਵਾਂਟ ਸਰ ਪੈਸਾ ਆ ਰਿਹਾ ਆਕਾਸ਼ ਜੀ ਇੰਡੀਆ 'ਚ ਪੈਸਾ ਆ ਰਿਹਾ 10 ਸੈਕਿੰਡ ਸਾਨੂੰ ਤਾਂ ਅਜੇ ਪ੍ਰਾਈਮ ਮਿਨਿਸਟਰ ਦੀ ਲੋੜ ਸੀ ਜਿਹੜਾ ਪ੍ਰਾਈਮ ਮਿਨਿਸਟਰ ਉੱਥੇ ਜਾ ਕੇ ਸਟਰੋਂਗਲੀ ਬ੍ਰੈਂਡ ਇੰਡੀਆ ਨੂੰ ਮਾਰਕੀਟ ਕਰ ਸਕੇ ਬ੍ਰੈਂਡ ਇੰਡੀਆ ਦੀ ਗੱਲ ਦੱਸ ਸਕੇ ਤੇ ਉੱਥੋਂ FDI ਲਿਆ ਸਕੇ ਤੇ ਉੱਥੇ ਇੰਡੀਆ ਦੀ ਜਿਹੜੀ ਅਚੀਵਮੈਂਟਸ ਆ ਉਹਨਾਂ ਨੂੰ ਦੱਸ ਸਕੇ ਉਹਨਾਂ ਨਾਲ ਮਿੱਤਰਤਾ ਵਧਾ ਸਕੇ ਤਾਂ ਮੋਦੀ ਸਾਹਿਬ ਨੇ ਪਰਫੈਕਟਲੀ ਜਿਹੜਾ ਹੈ ਇੱਕ ਬ੍ਰੈਂਡ ਐਂਬੈਸਡਰ ਦਾ ਇੱਕ ਬਹੁਤ ਵਧੀਆ ਆਗੂ ਦਾ ਕੰਮ ਕੀਤਾ ਹੈ ਚਲੋ ਤੁਸੀਂ FDI ਦਾ ਜ਼ਿਕਰ ਕਰ ਲਿਆ ਆਕਾਸ਼ ਜੀ WTO ਦਾ ਵੀ ਜ਼ਿਕਰ ਹੋਣਾ ਚਾਹੀਦਾ ਤੇ ਜਦੋਂ ਇਹ ਜ਼ਿਕਰ ਹੁੰਦੇ ਆ ਤੇ ਫਿਰ ਉਦੋਂ ਕਿਸਾਨਾਂ ਦੇ ਨਾਲ ਜਿਹੜੇ ਖੇਤੀ ਕਾਨੂੰਨਾਂ ਵਾਲੇ ਵਾਅਦੇ ਕੀਤੇ ਜਾ ਰਹੇ ਉਹਨਾਂ ਦਾ ਜ਼ਿਕਰ ਹੋਣਾ ਵੀ ਲਾਜ਼ਮੀ ਹੋ ਜਾਂਦਾ ਹਾਲਾਂਕਿ ਇਸ ਚਰਚਾ ਦਾ ਵਿਸ਼ਾ ਨਹੀਂ ਹੈਗਾ ਪਰ ਜਦੋਂ ਅਮਰੀਕਾ ਦੀਆਂ ਨੀਤੀਆਂ ਅਸੀਂ ਫੋਲੋ ਕਰਦੇ ਹਾਂ ਉਦੋਂ ਇੱਥੋਂ ਦੇ ਕਿਸਾਨ ਆ ਜਿਹੜੇ ਸਵਾਲ ਚੁੱਕਦੇ ਹੈਗੇ ਆ ਉਹਨਾਂ ਕਿਸਾਨਾਂ ਦਾ ਸਵਾਲ ਅਸੀਂ ਰੋਜ਼ ਚੱਕਦੇ ਹਾਂ ਪਰ ਹੁਣ ਅਸੀਂ ਭਾਰਤ ਅਮਰੀਕਾ ਦੇ ਰਿਸ਼ਤਿਆਂ ਦੀ ਗੱਲ ਕਰਦੇ ਪਏ ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਜ਼ਰੂਰ ਹੋਵੇਗਾ ਆਕਾਸ਼ ਚੰਦਲ ਹੋਰਾਂ ਨੂੰ ਕਿ ਭਾਰਤ ਅਮਰੀਕਾ ਦੇ ਰਿਸ਼ਤਿਆਂ ਦਾ ਜ਼ਿਕਰ ਹੋ ਰਿਹਾ ਜਾਂ ਮੋਦੀ ਅਤੇ ਬਾਈਡਨ ਦੇ ਰਿਸ਼ਤਿਆਂ ਦਾ ਜ਼ਿਕਰ ਹੋ ਰਿਹਾ ਵਾਪਸ ਆ ਰਿਹਾ
एक बार फिर थोड़ा स्वागत कर रहे हैं आकाश जी। मैं चार पांच सवाल तो लगातार करने हैं, छोटे छोटे जवाब मैं दियो कृपा करके। पहला सवाल तो है आकाश जी के मोदी साहब ने उन्होंने मुबारक दी, गलबात रस्मी तौर पर कदों होगी? हालांकि बयान आ चुके हैं इस बाबत कि समा उन गलबात होगी। मेरा ख्याल देखो फरवरी मार्च जो है उन्होंने जो है गलबात शुरू करनी है तो हिंदुस्तान का नंबर जो है तीजे चौथे नंबर पर आ जाएगा। तो मेरे हिसाब न मार्च तक जी है गलबात शुरू होने की उम्मीद है। तो गलबात बड़ी पॉजिटिव टेरेटरी के चलन की उम्मीद है क्योंकि फॉरन डायरेक्ट इन्वेस्टमेंट का हम जिक्र कर रहे थे तो फॉरन डायरेक्ट इन्वेस्टमेंट काफ़ी जोड़ा है सानू आने की उम्मीद लग रही है। जिस तरीके का माहौल चल रहा है, जिस तरीके का चाइना फैक्टर चल रहा है, तो जिस तरीके मोदी साहब सानू लीड कर रहे हैं, मोदी साहब अकॉर्डिंग टू बी इज द बेस्ट प्राइम मिनिस्टर विच इंडिया एवर हैड टिल नाउ, तो मैं लगता है फिर मार्च के गलबात शुरू हो जाएगी। अच्छा एक सवाल मेरा होर है, जो बाइडन ट्रंप से इल्जाम लाते हैं कि दुनिया के बेलगाम शासकों गले लाते रहे हैं, सर उन्हों का इशारा किन्दे वाल सीगा? We all know कि इशारा जिहड़ा है कित्थों तों कित्थे पहुंचा होया सीगा। मैं हुण जिहड़ा है बहुत ज्यादा नॉर्थ कोरिया नूं इत्थे डिस्कस करन दी जिहड़ा है कोशिश नहीं करांगा, बट मेरे हिसाब नाल जिहड़ा है अल्टीमेटली रिलेशन तो बिल्ड होने चाहिए है। ये चीज़ा देखनिया पैया जे असी नॉर्थ कोरिया नाल यूएस के रिलेशन की गल करिए, अच्छा ईरान नाल भी उन्होंने डिस्प्यूट्स रहे ने, यूएस के उत्थे भी इशूज रहे ने। तो ट्रंप साहब की पॉलिसी की गल करिए ट्रंप साहब की पॉलिसी मैं कहूँगा कि ऑफबीट पॉलिसी थी, उन्होंने ऑफबीट पॉलिसी रखने की कोशिश की। जे नॉर्थ कोरिया की गल करिए होर जगह की गल करिए उस ऑफबीट पॉलिसी ने कुछ जगह एक रस्ता बनाया सीगा, बट उस रस्ते ते कोई मेजर सक्सेस जड़ी है वो नहीं मिल पाई। हुन ये देखना पड़ेगा सानू कि अगे उस रस्ते ते बाइडन साहब किवें चलदे ने। इंडिया ईरान दा जिक्र करूगा सर बाइडन से सामने? देखो बहुत ही वधिया, बहुत ही इंटरेस्टिंग, बहुत ही तुसी ओ सवाल पूछे है जिहनू कहिंदे ना हिटिंग वेयर इट हर्ट्स, तुसी ओ जिहड़ा है बड़ा इट्स अ वेरी हाई क्वालिटी क्वेश्चन। देखो ईरान जिहड़ा है जिस तक गल है यहोजा वक्त रहा है कि हिंदुस्तान में जोड़ा है इंडियन करंसी के क्रूड ऑयल मिलता रहा है, साड़ी दोस्ती रही है उसे, हालांकि लीडरशिप के बड़ा ड्रमैटिक चेंज आया 79-80 के दोस्ती रही है, बट वो जोड़ा है इंडिया भी कितने ना कि अपना फुट स्ट्रोंगली फॉरवर्ड रखना चाहिए। इंडिया भी जोड़ा है कितने ना कि अपनी टर्म्स एंड कंडीशन रख के अगे चलना चाहिए। इंडिया वास्ते यूएस की दोस्ती बहुत इंपॉर्टेंट है, बट उस दोस्ती में जो अगे बधाइए तो अपने इंटरस्ट अपने दोस्तों कुछ हद तक देख के चलना साढ़े वास्ते। काजल जी तो थोड़ा जहाँ तुम ये ऐड ऑन करना तो मैंने चंगा लगता, गवांढ़ियों नाल नज़दीकियां जड़ियाँ वो बना के रखनिया पैणगियां तो फिर अमरीका नाल गल करनी पवेगी। ਤੁਸੀਂ ਇਹ ਸਾਡੇ ਹਿੰਦੁਸਤਾਨ ਦੀ ਗੱਲ ਕਰ ਰਹੇ ਹੋ? ਬਿਲਕੁਲ, ਸਾਨੂੰ ਆਪਦੇ ਗਵਾਂਢੀ ਦੇਸ਼ਾਂ ਨਾਲ ਸਾਨੂੰ ਰਿਸ਼ਤੇ ਆ ਜਿਹੜੇ ਉਹ ਮਜ਼ਬੂਤ ਕਰਨੇ ਚਾਹੀਦੇ ਆ, ਤਾਂ ਹੀ ਅਮਰੀਕਾ ਦੇ ਨਾਲ ਸਾਡੀ ਸਾਂਝ ਹੋਰ ਮਜ਼ਬੂਤ ਹੋ ਸਕਦੀ ਹੈ। ਆਕਾਸ਼ ਇੰਦਲ ਜੀ ਮੈਂ ਸਮਝਦਾ ਇੱਥੋਂ ਤੱਕ ਗਵਾਂਢੀਆਂ ਦੀ ਮਤਲਬ ਹੈ ਕੁਝ ਗਵਾਂਢੀਆਂ ਦੀ ਗੱਲ ਕਰੀਏ, ਨੇਪਾਲ ਦੀ ਗੱਲ ਕਰੀਏ, ਬੰਗਲਾਦੇਸ਼ ਦੀ ਗੱਲ ਕਰੀਏ, ਸ਼੍ਰੀਲੰਕਾ ਦੀ ਗੱਲ ਕਰੀਏ, ਠੀਕ ਹੈ, ਬਟ ਪਾਕਿਸਤਾਨ ਮੈਨੂੰ ਨਹੀਂ ਲੱਗਦਾ ਪਾਕਿਸਤਾਨ ਕੈਨ ਕਮ ਇਨ ਦ ਵੇ ਆਫ ਇੰਡੀਆ ਯੂਐਸ ਟਾਕਸ। ਅੱਜ ਪਾਕਿਸਤਾਨ ਦੀ ਸਿਚੁਏਸ਼ਨ ਕੀ ਹੈ ਤੁਸੀਂ ਦੱਸੋ, ਕੁਝ ਦੇਰ ਪਹਿਲਾਂ ਸਰਵੇ ਹੋਇਆ ਸੀ ਪਾਕਿਸਤਾਨ ਦਾ ਪਾਸਪੋਰਟ ਸੈਕਿੰਡ ਵਰਸਟ ਪਾਸਪੋਰਟ ਮੰਨਿਆ ਗਿਆ ਸੀ ਦੁਨੀਆ ਦੇ ਵਿੱਚ। ਪਾਕਿਸਤਾਨ ਦੇ ਵਿੱਚ ਦੁਨੀਆ ਦੀ ਕੋਈ ਕੰਪਨੀ ਇਨਵੈਸਟ ਨਹੀਂ ਕਰਨਾ ਚਾਹੁੰਦੀ, ਕੋਈ ਕੰਟਰੀ ਉੱਥੇ ਪੈਸਾ ਨਹੀਂ ਲਾਉਣਾ ਚਾਹੁੰਦੀ, ਜੇ ਉੱਥੇ FATF ਤੋਂ ਬਲੈਕਲਿਸਟ ਹੋ ਗਈ ਤਾਂ ਭੁੱਖੇ ਮਰਨ ਦੀ ਕਗਾਰ ਤੇ ਉਹ ਆਏ ਹੋਏ ਨੇ, ਉਹਨਾਂ ਦੀ ਇਨਫਲੇਸ਼ਨ ਬਹੁਤ ਜ਼ਿਆਦਾ ਵਧੀ ਹੋਈ ਹੈ। ਆਈ ਡੋਂਟ ਥਿੰਕ ਵੀ ਨੀਡ ਪਾਕਿਸਤਾਨ ਐਟ ਆਲ। ਜਿਹੜਾ ਹੈ ਪਾਕਿਸਤਾਨ ਜਿਹੜਾ ਹੈ ਸਾਨੂੰ ਅਮਰੀਕਾ ਦਾ ਜਿਹੜਾ ਹੈ ਡਾਇਰੈਕਟਰ ਜਿਹੜਾ ਹੈ ਸਾਨੂੰ ਆਈ ਡੋਂਟ ਥਿੰਕ ਵੀ ਨੀਡ ਪਾਕਿਸਤਾਨ ਐਟ ਆਲ। ਅਮਰੀਕਾ ਨਾਲ ਸਾਡੇ ਰਿਲੇਸ਼ਨ ਚੰਗੇ ਹੋਣਗੇ, ਇੰਡੀਅਨ ਡਾਇਸਪੋਰਾ ਦੀ ਸਟ੍ਰੈਂਥ ਹੈ। ਪਲੱਸ ਇੱਕ ਹੋਰ ਗੱਲ ਦੱਸਦਾ, ਇਸ ਵਾਸਤੇ ਮੈਂ ਸਾਡੇ ਪੰਜਾਬੀ ਵੀਰਾਂ ਨੂੰ ਸਲਿਊਟ ਕਰੂੰਗਾ। ਆਈ ਵੁੱਡ ਸਲਿਊਟ ਮਾਈ ਪੰਜਾਬੀ ਬ੍ਰਦਰ ਜਿਨ੍ਹਾਂ ਨੇ ਪਿਛਲੇ 20 ਸਾਲ 'ਚ ਯੂਐਸ ਦੇ ਵਿੱਚ ਜਾ ਕੇ ਆਪਣੀ ਪੋਜੀਸ਼ਨ ਵਧਾਈ ਹੈ ਕਿ ਇੰਡੀਅਨ ਡਾਇਸਪੋਰਾ ਇਜ਼ ਅ ਵੈਰੀ ਰਿਸਪੈਕਟਿਡ ਡਾਇਸਪੋਰਾ। ਚਲੋ ਇੰਡੀਅਨ ਡਾਇਸਪੋਰਾ ਦਾ ਮੈਂ ਇੱਕ ਸਵਾਲ ਲੈ ਲਵਾਂ ਆਕਾਸ਼ ਇੰਦਲ ਜੀ, ਜਿਹੜੀ ਬਾਈਡਨ ਦੀਆਂ ਟੀਮਾਂ ਸਾਹਮਣੇ ਆ ਰਹੀਆਂ ਉਹਦੇ ਵਿੱਚ ਤਿੰਨ ਸਾਡੇ ਭਾਰਤੀ ਮੂਲ ਦੇ ਆ ਜਿਹੜੇ ਉਹ ਲੀਡ ਕਰਦੇ ਪਏ ਟੀਮਾਂ ਨੂੰ, ਮੇਰਾ ਉਹਨਾਂ ਲਈ ਵੀ ਸਵਾਲ ਹੈਗਾ ਸਰ, ਇਹ ਬਹੁਤ ਵੱਡੀ ਪ੍ਰਾਪਤੀ ਹੈ ਅਤੇ ਇਸ ਪ੍ਰਾਪਤੀ ਨਾਲ ਮੇਰਾ ਸਵਾਲ ਇਹ ਆ, ਬਾਈਡਨ ਨੂੰ ਇਹਨਾਂ ਭਾਰਤੀ ਮੂਲ ਤੇ ਪੰਜਾਬੀਆਂ ਤੇ ਵਿਸ਼ਵਾਸ ਜ਼ਿਆਦਾ ਟਰੰਪ ਨਾਲੋਂ ਜਾਂ ਘੱਟ ਹੈ? ਸਰ ਪੰਜਾਬੀਆਂ ਨੇ ਪ੍ਰੂਵ ਕੀਤਾ ਹੈ, ਪੰਜਾਬੀਆਂ ਨੇ ਯੂਐਸ ਦੇ ਵਿੱਚ ਅੱਡ-ਅੱਡ ਪੋਸਟਾਂ ਤੇ, ਮੈਂ ਤੁਹਾਨੂੰ ਇਹ ਦੱਸਦਾ ਮੇਰੇ ਵੀਰ ਜੀ ਕਿ ਜਿਵੇਂ ਪੰਜਾਬੀਆਂ ਨੇ ਜਿਹੜੇ ਕਾਰਪੋਰੇਟ ਸੈਕਟਰ ਦੇ ਵਿੱਚ ਮਿਡਲ ਮੈਨੇਜਮੈਂਟ, ਟਾਪ ਮੈਨੇਜਮੈਂਟ,
अटॉर्नीज डॉक्टर्स लिस्ट गिनाउन लग जा ਤਾਂ ਸਾਡਾ 4 ਘੰਟੇ ਪ੍ਰੋਗਰਾਮ ਚੱਲਦਾ ਰਹੇਗਾ ਤੇ ਉਹ ਖਤਮ ਨਹੀਂ ਹੋ ਪਾਏਗਾ ਕਿਉਂਕਿ ਪੰਜਾਬੀਆਂ ਨੇ ਪਿਛਲੇ 10 ਸਾਲਾਂ ਦੇ ਵਿੱਚ ਆਪਣੇ ਆਪ ਨੂੰ ਬੜਾ ਚੰਗੇ ਤਰੀਕੇ ਨਾਲ ਬੜਾ ਪੋਜ਼ਿਟਿਵ ਤਰੀਕੇ ਨਾਲ ਪ੍ਰੂਵ ਕੀਤਾ ਹੈ। ਅਮਰੀਕਾ ਦੀ ਮੈਂ ਸ਼ੁਰੂ ਚ ਇੱਕ ਸਟੇਟਮੈਂਟ ਦਿੱਤੀ ਸੀਗੀ, ਤੁਸੀਂ ਤਾਂ ਮੇਰਾ ਦਿਲ ਖੁਸ਼ ਕਰਤਾ ਹੈ ਕੁਐਸਚਨ ਪੁੱਛ ਕੇ। ਅਮਰੀਕਾ ਦੀ ਕੰਟਰੀਬਿਊਸ਼ਨ ਦੇ ਵਿੱਚ ਆਈ ਕੈਨ ਪ੍ਰਾਊਡਲੀ ਸੇ ਟੁਡੇ ਮਾਈ ਪੰਜਾਬੀ ਬ੍ਰਦਰਸ ਯੋਰ ਪੰਜਾਬੀ ਬ੍ਰਦਰਸ ਹੈਵ ਕੰਟਰੀਬਿਊਟਿਡ ਅ ਲੋਟ। ਸਾਡੀ ਉੱਥੇ ਇੱਕ ਬੜੀ ਪੋਜ਼ਿਟਿਵ ਇਮੇਜ ਬਣੀ ਹੋਈ ਹੈ, ਫਰੈਂਡਲੀ ਇਮੇਜ ਬਣੀ ਹੋਈ ਹੈ, ਟੈਲੈਂਟਡ ਲੋਕਾਂ ਦੀ ਇਮੇਜ ਬਣੀ ਹੋਈ ਹੈ ਜਿਨ੍ਹਾਂ ਨੇ ਅਮਰੀਕਾ ਦੀ ਇਕਨੋਮੀ ਅਮਰੀਕਾ ਦੀ ਡਿਫੈਂਸ ਅਮਰੀਕਾ ਦੇ ਲੀਗਲ ਸਿਸਟਮ ਦੇ ਵਿੱਚ ਕਾਫੀ ਕੰਟਰੀਬਿਊਟ ਕੀਤਾ ਹੈ ਤਾਂ ਸਾਡੀ ਅੱਜ ਕੰਟਰੀਬਿਊਸ਼ਨ ਨੂੰ ਰਿਕੋਗਨਾਈਜ਼ ਕੀਤਾ ਜਾ ਰਿਹਾ ਹੈ ਇਹ ਤਾਂ ਹੋਣਾ ਹੀ ਸੀ। ਆਕਾਸ਼ ਜੀ ਇੱਕ ਤਾਂ ਸਿਕਿਉਰਿਟੀ ਕੌਂਸਲ ਵਾਲਾ ਸਵਾਲ ਹੈ, ਬਾਈਡਨ ਨੇ ਪਹਿਲਾਂ ਹੀ ਆਪਦੇ ਨੀਤੀ ਪੱਤਰ ਵਿੱਚ ਕਿਹਾ ਹੈਗਾ ਉਹ ਵਕਾਲਤ ਕਰਨਗੇ, ਉਹਨਾਂ ਅੱਗੇ ਬਹੁਤ ਵੱਡਾ ਇਮਤਿਹਾਨ ਹੈ ਇਹ, ਤੇ ਉਸ ਇਮਤਿਹਾਨ ਦੇ ਵਿੱਚ ਬਾਈਡਨ ਪਾਸ ਹੋ ਜਾਣਗੇ ਜਾਂ ਇੰਡੀਆ ਪਾਸ ਹੋ ਜਾਊਗਾ ਜਾਂ ਚਾਈਨਾ ਨੂੰ ਮੂੰਹ ਦੀ ਖਾਣੀ ਪੈ ਜਾਊਗੀ? ਸਰ ਮੇਰੇ ਸਾਰੇ ਸਵਾਲ ਇਕੱਠੇ ਆ। ਦੇਖੋ ਚਾਈਨਾ ਡਜ਼ਨਟ ਹੈਵ ਮੱਚ ਫਰੈਂਡਸ ਟੁਡੇ, ਖਾਸ ਕਰ ਕੋਰੋਨਾ ਦੇ ਟਾਈਮ ਦੇ ਵਿੱਚ ਚਾਈਨਾ ਨੂੰ ਲੈ ਕੇ ਗਲੋਬਲ ਡਿਸਲਾਈਕ ਰਿਹਾ ਹੋਇਆ, ਚਾਹੇ ਯੂਰੋਪੀਅਨ ਨੇਸ਼ਨਸ ਹੋਣ, ਚਾਹੇ ਜਾਪਾਨ ਹੋਵੇ, ਚਾਹੇ ਆਸਟ੍ਰੇਲੀਆ ਹੋਵੇ, ਚਾਈਨਾ ਨੂੰ ਲੈ ਕੇ ਕਿਤੇ ਵੀ ਜ਼ਿਆਦਾ ਪਸੰਦ ਨਹੀਂ ਕੀਤਾ ਜਾ ਰਿਹਾ, ਜਦੋਂ ਕਿ ਇੰਡੀਆ ਦੀ ਇਮੇਜ ਇੱਕ ਫਰੈਂਡਲੀ ਇੱਕ ਪੋਜ਼ਿਟਿਵ ਕੰਟਰੀ ਦੇ ਰੂਪ ਦੇ ਵਿੱਚ ਹੈ। ਦੇਖੋ ਕਿਸ ਤਰੀਕੇ ਨਾਲ ਜਾਪਾਨ ਹੋਵੇ, ਯੂਰੋਪੀਅਨ ਆਰਗਨਾਈਜੇਸ਼ਨ ਹੋਣ, ਸਾਡੇ ਸਾਰੇ ਸਾਡੇ ਨਾਲ ਜਿਹੜਾ ਹੈ ਬਿਜ਼ਨਸ ਕਰਨਾ ਚਾਹੁੰਦੇ ਹੈ, ਸਾਡੇ ਆਗੂ ਮੋਦੀ ਸਾਹਿਬ ਨੇ ਬਹੁਤ ਵਧੀਆ ਫਰੈਂਡਲੀ ਰਿਲੇਸ਼ਨ ਬਣਾਏ ਨੇ, ਤਾਂ ਮੇਰੇ ਹਿਸਾਬ ਨਾਲ ਸਾਡੇ ਵਾਸਤੇ ਗੋਇੰਗ ਅਹੈਡ ਸਾਡੇ ਵਾਸਤੇ ਪੋਸੀਬਿਲਿਟੀਜ਼ ਬਣਦੀ ਹੈ, ਸਾਡੇ ਵਾਸਤੇ ਪੋਸੀਬਿਲਿਟੀਜ਼ ਡੈਫੀਨਿਟਲੀ ਬਣਦੀ ਹੈ। ਮੈਂ ਇਹ ਨਹੀਂ ਕਹੂੰਗਾ, ਮੈਂ ਓਵਰ ਆਪਟੀਮਿਸਟਿਕ ਨਹੀਂ ਹੋਊਗਾ ਕਿ ਅਸੀਂ ਅਚੀਵ ਹੀ ਕਰ ਲਾਂਗੇ ਚੀਜ਼ਾਂ, ਬਟ ਆਈ ਥਿੰਕ ਅਸੀਂ ਉਹਦੇ ਕਰੀਬ ਜ਼ਰੂਰ ਪਹੁੰਚਾਂਗੇ। ਗੋਇੰਗ ਅਹੈਡ ਸਾਡੀ ਜਿਹੜੀ ਕੈਂਡੀਡੇਚਰ ਹੈ ਉਹਨੂੰ ਜ਼ਿਆਦਾ ਸਟਰੋਂਗਲੀ ਦੇਖਿਆ ਜਾਏਗਾ, ਸਾਡੀ ਅਚੀਵਮੈਂਟ ਦੀ ਪੋਸੀਬਿਲਿਟੀ ਜ਼ਿਆਦਾ ਚੰਗੀ ਹੋਏਗੀ, ਪਲੱਸ ਜਿਹੜਾ ਹੈ ਸਾਨੂੰ ਵੀਲ ਬੀ ਸੀਨ ਵਿਦ ਮੋਰ ਰਿਸਪੈਕਟ ਗੋਇੰਗ ਅਹੈਡ। ਪਲੱਸ ਉਹੀ ਗੱਲ ਆ ਜਾਂਦੀ ਹੈ ਕਿ ਅਸੀਂ ਆਪਣਾ ਕੇਸ ਜਿਹੜਾ ਹੈ ਸਟਰੋਂਗਲੀ ਪੁੱਟ ਫਾਰਵਰਡ ਕਰਾਂਗੇ, ਤੇ ਪਲੱਸ ਮੈਂ ਅਗੇਨ ਆਈ ਗੋ ਬੈਕ ਟੂ ਵਾਟ ਆਈ ਸੈਡ ਓਰੀਜਨਲੀ, ਮੈਂ ਜਿਹੜੀ ਪ੍ਰੀ ਇਲੈਕਸ਼ਨ ਸਪੀਚ ਸੀਗੀ ਜੇ ਅਮਰੀਕਾ ਦੇ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਤੇ ਦੇਖੋ ਅੱਜ ਤੱਕ ਦੀ ਸਪੀਚਸ, ਤਾਂ ਪ੍ਰੀ ਇਲੈਕਸ਼ਨ ਸਪੀਚ ਤੇ ਐਕਚੁਅਲ ਜਿਹੜਾ ਹੈ ਜਦੋਂ ਆਫਿਸ ਅਜ਼ਿਊਮ ਕਰਦੇ ਹੈ ਉਹਦੇ ਅੰਦਰ ਕੁਛ ਨਾ ਕੁਛ ਜਿਹੜਾ ਹੈ ਵੇਰੀਏਸ਼ਨ ਅਸੀਂ ਦੇਖਿਆ। ਇੱਥੇ ਜਿਹੜਾ ਹੈ ਹੁਣ ਐਡਮਿਨਿਸਟ੍ਰੇਸ਼ਨ ਉਹਨਾਂ ਦੀ ਕਿਤੇ ਜ਼ਿਆਦਾ ਪ੍ਰੈਕਟੀਕਲ ਹੋਊਗੀ, ਜਦੋਂ ਪ੍ਰੈਕਟੀਕਲ ਚੀਜ਼ਾਂ ਅਸੀਂ ਦੇਖਾਂਗੇ, ਪ੍ਰੈਕਟੀਕਲ ਸਿਚੁਏਸ਼ਨ ਅਸੀਂ ਦੇਖਾਂਗੇ, ਉਹਨੂੰ ਕਿਸ ਤਰੀਕੇ ਨਾਲ ਡੀਲ ਕੀਤਾ ਜਾਊਗਾ, ਕਿਸ ਤਰੀਕੇ ਨਾਲ ਇਸ਼ੂਜ਼ ਆਈਡੈਂਟੀਫਾਈ ਕਰਕੇ ਟੈਕਲ ਕੀਤੇ ਜਾਣਗੇ, ਤਾਂ ਇੰਡੀਆ ਉਹ ਜਿਹੜਾ ਹੈ ਪੋਜ਼ਿਟਿਵਿਟੀ ਆਏਗੀ। ਇੱਕ ਆਖਰੀ ਸਵਾਲ ਆਕਾਸ਼ ਜਿੰਦਲ ਜੀ, ਜਦੋਂ ਇਹ ਇਲੈਕਸ਼ਨ ਕੰਪੇਨ ਚੱਲਦੀ ਪਈ ਸੀ ਤੇ ਉੱਥੇ ਅਮਰੀਕਾ ਦੇ ਵਿੱਚ ਚਰਚਾ ਇਹ ਸੀਗੀ ਕਿ ਜਿਵੇਂ ਮੋਦੀ ਨੇ ਉਵੇਂ ਟਰੰਪ ਨੇ, ਸੇਮ ਪੇਜ 'ਤੇ ਸੇਮ ਗੱਲਾਂ ਕਰਦੇ ਆ, ਸੇਮ ਨੀਤੀਆਂ ਇਹਨਾਂ ਦੀਆਂ, ਮੋਦੀ ਤੇ ਬਾਈਡਨ ਸੇਮ ਪੇਜ 'ਤੇ ਖੜੇ ਹੋ ਸਕਦੇ ਆ ਕਿਉਂ ਨਹੀਂ? ਜਾਂ ਬਾਈਡਨ ਤੇ ਮੋਦੀ ਦੀਆਂ ਪਾਲਿਸੀਜ਼ ਵੱਖੋ ਵੱਖਰੀਆਂ? ਇਹ ਬਹੁਤ ਮੈਨੂੰ ਇਮਾਨਦਾਰ ਨਾਲ ਜਵਾਬ ਚਾਹੀਦਾ ਆਕਾਸ਼ ਜੀ। ਬਹੁਤ ਇਮਾਨਦਾਰੀ ਨਾਲ ਹੀ ਜਵਾਬ ਦੇਊਂਗਾ, ਉਹ ਇਮਾਨਦਾਰੀ ਨਾਲ ਜਵਾਬ ਇਹ ਹੈ ਕਿ ਉਹ ਜਿਹੜੇ ਇਕੱਠੇ ਖੜੇ ਹੋਣਗੇ ਉਹ ਮੋਦੀ ਤੇ ਬਾਈਡਨ ਦੇ ਰੂਪ ਦੇ ਵਿੱਚ ਅਸੀਂ ਨਹੀਂ ਦੇਖਣਾ, ਅਸੀਂ ਕੀ ਦੇਖਣਾ ਹੈ ਕਿ ਇੱਕ US ਦਾ ਪ੍ਰੈਜ਼ੀਡੈਂਟ ਹੈ ਤੇ ਇੱਕ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਹੈ। ਜਿਵੇਂ ਮੈਂ ਦੱਸਿਆ ਦੋਨਾਂ ਮੁਲਕਾਂ ਦੇ ਇੰਟਰਸਟ ਇਹੋ ਜਿਹੇ ਨੇ ਕਿ ਇੰਡੀਵਿਜੁਅਲ ਪਰਸਨੈਲਿਟੀਜ਼ ਦਾ ਉਨਾ ਜ਼ਿਆਦਾ ਇੰਪੈਕਟ ਨਹੀਂ ਰਹੇਗਾ ਜਿੰਨਾ ਦੋਨਾਂ ਮੁਲਕਾਂ ਦੀਆਂ ਪਾਲਿਸੀਜ਼, ਮੁਲਕਾਂ ਦੀਆਂ ਪ੍ਰਾਇਰਟੀਜ਼ ਤੇ ਮੁਲਕਾਂ ਦੀਆਂ ਕੰਪਲਸ਼ਨ ਜਿਹੜੀਆਂ ਫਰਕ ਪਾਉਣਗੀਆਂ। ਇੰਡੀਵਿਜੁਅਲ ਪਰਸਨੈਲਿਟੀਜ਼ ਦਾ ਕੁਝ ਫਰਕ ਪੈਂਦਾ, ਬਟ ਇੰਡੀਵਿਜੁਅਲ ਪਰਸਨੈਲਿਟੀਜ਼ ਤੋਂ ਜ਼ਿਆਦਾ ਦੋਨੇ ਮੁਲਕ ਕਿਸ ਤਰੀਕੇ ਨਾਲ ਅੱਜ ਦੀ ਤਰੀਕ ਦੇ ਵਿੱਚ ਖੜੇ ਨੇ, ਦੋਨੇ ਮੁਲਕਾਂ ਨੂੰ ਕਿੰਨੀ ਲੋੜ ਹੈ ਅੱਜ ਇੱਕ ਦੂਜੇ ਦੀ, US ਨੂੰ ਇੰਡੀਆ ਦੀ, ਇੰਡੀਆ ਨੂੰ US ਦੀ ਲੋੜ ਹੈ, ਉਹ ਚੀਜ਼ ਦੋਨਾਂ ਨੂੰ ਕਿਤੇ ਨਾ ਕਿਤੇ ਪੁਸ਼ ਕਰੇਗੀ ਕਿ ਆਪਸ ਦੇ ਵਿੱਚ ਦੋਸਤੀ ਆਏ ਤੇ ਗੋਇੰਗ ਅਹੈਡ ਉਹ ਦੋਸਤੀ ਫਰੂਟਫੁਲ ਰਹੇ। ਤੇ ਇੱਕ ਤੁਸੀਂ GDP ਦਾ ਸਵਾਲ ਪੁੱਛਿਆ ਸੀਗਾ, ਅਪ੍ਰੈਲ ਦੇ ਵਿੱਚ ਸ਼ੁਰੂ ਗੱਲ ਕਰਾਂਗੇ, ਬਟ ਇਹ ਜਿਹੜੀ ਹੈ ਤੁਸੀਂ ਪਿਆਰੇ ਮਿੱਤਰ ਹੋ, ਜਦੋਂ ਉਹ ਮੇਰੀ ਪ੍ਰੈਡਿਕਸ਼ਨ ਸਹੀ ਹੋਏਗੀ ਇੱਕ ਲੱਡੂ ਤੁਹਾਡੇ ਤੋਂ ਜ਼ਰੂਰ ਖਾਵਾਂਗਾ। ਔਨ ਏਅਰ ਤੁਹਾਨੂੰ ਅਨਾਉਂਸ ਕਰਨਾ ਪਏਗਾ ਕਿ ਇਹ ਪ੍ਰੈਡਿਕਸ਼ਨ ਸਹੀ ਹੋਈ ਹੈ ਤਾਂ ਮੈਨੂੰ ਲੱਡੂ ਜਿਹੜਾ ਹੈ ਆਫਰ ਕਰਨਾ ਪਏਗਾ। ਪੱਕਾ ਪੱਕਾ ਆਕਾਸ਼ ਜੀ, ਲੱਡੂ ਜ਼ਰੂਰ ਭੇਜਾਂਗੇ ਤੁਹਾਨੂੰ। ਬਹੁਤ ਧੰਨਵਾਦ ਆਕਾਸ਼ ਜੀ, ਬੜਾ ਸੰਖੇਪ ਦੇ ਵਿੱਚ, ਬਹੁਤ ਵਿਸਥਾਰ ਸਹਿਤ, ਬਹੁਤ ਸੌਖੇ ਸ਼ਬਦਾਂ ਵਿੱਚ ਤੁਸੀਂ ਸਾਡੇ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਾਈ ਹੈ। ਬਹੁਤ ਧੰਨਵਾਦ ਤੁਹਾਡਾ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਤੇ ਦੀਵਾਲੀ ਫੇਰ ਮੁਬਾਰਕ ਸਾਰੇ ਦਰਸ਼ਕਾਂ ਨੂੰ ਤੇ ਤੁਹਾਡੀ ਪੂਰੀ ਟੀਮ ਨੂੰ KP ਜੀ। ਚਲੋ, ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ। ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦੀ ਦੀਵਾਲੀ ਆ ਖੁਸ਼ੀਆਂ ਵਾਲੀ ਹੋਵੇ, ਪਰ ਸਵਾਲ ਭਾਰਤ ਅਮਰੀਕਾ ਦੇ ਰਿਸ਼ਤਿਆਂ ਦੇ ਸੀ। ਆਕਾਸ਼ ਜਿੰਦਲ ਹਰਾਂ ਨੇ ਜਿਹੜੀ ਇੱਕ ਗੱਲ ਇੰਪੋਰਟੈਂਟ ਅਖੀਰ ਦੇ ਵਿੱਚ ਕਹੀ ਆ ਕਿ ਸਾਨੂੰ ਇੰਡੀਵਿਜੁਅਲ ਪਰਸਨੈਲਿਟੀ ਨੂੰ ਛੱਡ ਕੇ ਦੋ ਮੁਲਕਾਂ ਦੇ ਵਿਚਾਲੇ ਰਿਸ਼ਤਿਆਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਇਸ ਗੱਲ ਨਾਲ ਸਾਨੂੰ ਇਤਫਾਕ ਵੀ ਰੱਖਣਾ ਪਵੇਗਾ। ਪਰ ਇੱਕ ਗੱਲ ਇਹਨਾਂ ਨੇ ਹੋਰ ਕਹੀ ਹੈ ਕਿ ਕੰਪਲਸ਼ਨ ਆ, ਯਾਨੀ ਕਿ ਇਹ ਰਿਸ਼ਤਿਆਂ ਦੇ ਵਿੱਚ ਮਜਬੂਰੀ ਹੈ, ਇਸ ਲਈ ਜ਼ਰੂਰੀ ਹੈ। ਹੁਣ ਤੁਸੀਂ ਸਮਝਣਾ ਮੋਦੀ ਬਾਈਡਨ ਨੂੰ ਜਾਂ ਭਾਰਤ ਅਮਰੀਕਾ ਨੂੰ, ਪਰ ਬਹੁਤ ਕੁਛ ਬਦਲਣ ਦੀ ਉਮੀਦ ਹੈ ਆਕਾਸ਼ ਜਿੰਦਲ ਨੇ ਜਿਤਾਈ ਹੈ। ਜੇ ਨਾ ਕੁਛ ਬਦਲਿਆ, ਆਕਾਸ਼ ਜਿੰਦਲ ਹਰਾਂ ਨੂੰ ਫਿਰ ਸਵਾਲ ਜ਼ਰੂਰ ਕਰਾਂਗੇ। ਬਹੁਤ ਧੰਨਵਾਦ।